जस टीवी देख रहे हो तुसीं, मैं केपी सिंह तुहाड़ा स्वागत करता हूं। आम आदमी पार्टी दे विच खुद मुख्तियारी की जंग चलती पी है। खुद मुख्तियारी एक शब्द आया कि बनौटी खुद मुख्तियारी, एक शब्द आ रहा पूर्ण खुद मुख्तियारी। इस सब शब्दों के जाल के आम आदमी पार्टी फसी हुई है। इस सब के विचाले स्टेट कोर कमेटी का ऐलान हो जाता है। 22 मैंबरी कोर कमेटी बनती है, उस 12 MLA शामिल किए जाते हैं, 2 MP शामिल किए जाते हैं, तो खहरा धड़ा बाहर कर दिया जाता है। उस तो बाद खहरा धड़ा भी सवाल पूछता है कि यह कोर कमेटी किन्दे कहते बनाई की है। असी इको सवाल पूछांगे, 22 करोड़ के बेड़ा पार। अज बहस जिहड़े बिंदुआं ते कर रहे हैं, तो दस दिए टू द पॉइंट में जिहड़े बिंदुआं ते बहस कर रहे हैं। आप MP भगवंत मान ने 22 मैंबरी कोर कमेटी लानी, प्रिंसीपल बुद्ध राम नूं बनाया कमेटी का चेयरमैन, खैरा तड़ा शामिल नहीं, 2 मैंबर पार्लीमेंट ते 12 विधायक कोर कमेटी में शामिल किए गए। ब्लाक पद्धरी तैनातियां ते लोकसभा चोणां दीआं टिकटां तय करेगी कमेटी, ये भी भगवंत मान ने कहा। एक वड्डा शब्द किया, 22 मैंबरी कमेटी राही पार्टी के आजादाना तरीके काम करने का दावा किया गया। कैप्टन की रिहायश का घराओकों का ऐलान किया गया, तो हुण दे विच तब्दीली भी हो गई है। तो तब्दीली भी तुहानूं दस्सांगे क्यों तब्दीली होई है ते की तब्दीली होई है। कोर कमेटी के गठन मगरों सूबा सरकार विरुद्ध पहले मुजहरे च कई कारकुन फट्ट हो गया, क्योंकि पानी दीआं बछाड़ां पईआं उत्थे जदों मुजहरा किया गया, तो ये पहले धरने ते पानी फेर दिता सरकार। सुखपाल सिंह खहरा ने कोर कमेटी ते चुके सवाल सुनाईआं खरीआं खरीआं। सियासत कहिंदी की है, आम आदमी पार्टी सिर्फ पहला सुन लीए कि लैके बूथ लैवल की अपॉइंटमेंट तो लैके MP दी टिकटा वंडन तक इह जिहड़ी बॉडी है कम करूगी, और पूरे खुले अधिकार होणगे। असीं पंजाब दे हितां लई कम करांगे। पंजाब तो जम्मे आ, पंजाब च पढ़े आ, पंजाब दी सर्विस कीती है, और पंजाब दे लोकां ने ही समझदा है। असीं दूजी गल जिहड़ी तुसीं गल कीती है वी किसे किस्म दी कोई एक्शन दी गल करदे हो, वह सारा कुछ मैं कला अज नहीं दस सकता। जे कोई गल होगी वह कमेटी च रखा, और कमेटी के पूरी चर्चा होगी। संबंध में डेमोक्रेटिक राइट होगा हरेक नूं कि तुसीं इस गल ते पूरी गल बोलो। 22 मैंबरी कमेटी है, पंजाब के सारे फैसले कमेटी करो। कोई भी पंजाब दे विच पार्टी ने डिसीजन लेना है इलैक्शन संबंधी, जां कोई कोई पोलिटिकल मूव, जां कोई धरने हड़ताल, जां विरोधी धिर के तौर पर जिम्मे भी फर्ज निभा सकते हैं, तो वह जिहड़े फैसले ने सारे ये जिहड़ी कमेटी करोगे। कोर कमेटी इहदा नाम हैगा, पहला भी बनाई सी पर पहला इफेक्टिव तौर पर नहीं हो सकिया, क्योंकि साडी पार्टी कंस्ट्रक्शन मोड च है। करता वा सानू तां अज तक किसी ने पहुँच ही नहीं की जी, जे करनगे तो असं कहता वा कि बनौटी खुद मुख्तियारी नहीं जिहड़ियां इह गल्लां करदे ने। अज भी दिल्लियों कमेटी बना के लेके आए, असं कहने पंजाब पंजाबियों नूं चलाउण दा पूरा अधिकार, सारे फैसले असं पंजाब की धरती ते करांगे, पूरन खुद मुख्तियारी। सवाल इस चर्चा दे विच इक्को पुछांगे, वड्डा सवाल इह पुछांगे असीं, पंजाब आपदी 22 मैंबरी कोर कमेटी पार्टी नूं कित्थे लैके जावेगी। इस सवाल ते असीं चर्चा करांगे। खास पैनल साडा मौजूद हैगा, उहनां तुहाडा तारुफ करा रहा, कुलतार सिंह संधवा MLA ने आम आदमी पार्टी तो, कोटपुरा तो विधायक ने, कुलतार सिंह संधवा भी कोर कमेटी में शामिल किए गए हैं। कुलतार सिंह संधवा तुहाडा बहुत स्वागत है। बूटा सिंह बराकी आम आदमी पार्टी के ही नुमाइंदे ने, बूटा सिंह बराकी हुण खहरा धड़े के चलते पे आ, तो इन्हों तो सवाल जवाब होणगे जरूर। अरजीव गुदारा साहब स्वराज इंडिया तो है, भी आम आदमी पार्टी का हिस्सा रहे। अरजीव गुदारा साहब तुहाडा बहुत स्वागत है। तलोच सिंह लाली अपना पंजाब पार्टी तो, भी आम आदमी पार्टी का ही हिस्सा रहे हैं, तो सारे ही आम आदमी पार्टी इतने बैठी हुई है, इन्हों तो सारे सवाल जवाब करांगे। कोर कमेटी का मतलब हुंदा नहीं। कुलतार सिंह संधवा, कोर कमेटी बना दी गई है, ये कोर कमेटी का मकसद जो दसिया गया टिकटा वंडनिया सारे धरने मजारे उन्होंने सारा रख रखाव करना की कुछ करना है पार्टी ने। सवाल यह है कि कोर कमेटी स्टेट लैवल इकाई ने बनाई है या दिल्ली तो बन के आई है? बिल्कुल जी, यह स्टेट लैवल इकाई ने बनाई है, और ये कोई पहली बार नहीं बनी। इस तो पहला भी इस तरह की स्टेट लैवल बॉडियां बनदिया रही, और 3-4 महीने पहला भी कुछ 40 तो उत्ती मैंबर की कमेटी बनाई सी, ते उदों भी बेसिकली जिहड़े साढ़े साथी खुद मुख्तियारी मंगते हैं उन्होंने रौला पाया भी 4-5 बंदे जो ही चाहिए आ। आम आदमी पार्टी का एक मकसद है भी जिन्ना वध थां तो वध लोकां तो इनपुट आऊगी उहदे ते वध डिस्कशन हो सकती है,
जे आपां दो चार बंदे रखांगे ते ओह उन्नी घट मतलब डिस्कशन दा रहिंदा है। सो इस करके ये स्टेट लई स्टेट वाली नूं 22 मैंबरी कोर कमेटी दी लोड़ पै गई है। नहीं ये तो हुण मेरा ख्याल है भी पुछण दी भी लोड़ नहीं, जिहड़े बंदे बागी हो गए आ जो उन्होंने बुलावे तो भी नहीं आते, असं बुलाई तो बुलाई जाने जो आ जाएंगे फिर वध जाएंगे। पहला इस तो पहला साड़ी जिहड़ी होर वधाउणे आ बिल्कुल बिल्कुल हर रोज कहने भी कहना भी आ जा गल किसी घर की लड़ाई तो है नहीं, तो पंजाब की लड़ाई है। अब मैं तो सगो बधाई देना तुहानू, तुसीं साडे सारयां परिवार नूं इकट्ठा करता, यह तो बड़ी चंगी गल है, बड़ी चंगी गल है, यह तो बड़ी चंगी गल है भी ये साडा ही परिवार है। कितने ना कितने जिन्ने भी अज जिहड़े असीं चारों बैठे हाँ, असीं जिहड़ा सिस्टम आ जिहड़ा हुण तां ही पंजाब नूं साडे देश नूं इन्ना थल्ले लै गया, उहदे खिलाफ लड़ाई लड़न वाले सारे बैठे इत्थे। हुण इकट्ठे हो जाओगे तुसीं? गल है जी जो तुम वीड्डी लड़ाई च पै जाओ तो सारे इकट्ठे हो जाते, जो घर दिन लड़ाइया पै जाइए छोटी छोटी पै जी उदू लड़ पे लड़ाई चो बाहर आ जाओगे। मेरा ख्याल है भी आ जाएंगे जी। बुढ़ा सिंह बरागी साहब ये सदा देंगे, तुम सदा कबूल दे क्यों नहीं? देखो कबूलन या ना कबूलन वाली तो गल नहीं, एक ही परिवार आ उहदे च कोई एडी गल नहीं, पर मैं एक्सपैक्ट करता सीगा जिते 22 मैंबरी बनी आ चाहे उत्थे 27 मैंबरी बन जाती, इनिशिएटिव चंगा होना चाहिए सी, स्टैप चंगा होना चाहिए सीगा। दूजे बंदे आउंदे ना आउंदे वो सैकेंडरी थिंग सीगी, क्योंकि वो चंगा लगता क्योंकि जिथे आपां 22 बनाई उत्थे 27 बना देंदे, नाम अनाउंस कर देंदे भी आ जाओ तुसीं भी कोर कमेटी के मैंबर हो। तो बाकी सरदार भगवंत सिंह मान ने जिवें पहले ही एडमिट किया भी पहला भी बनाई सीगी वो इफेक्टिव नहीं रही, तो मैं पूरी उम्मीद करदा भी ये 22 मैंबरी जिहड़ी कोर कमेटी है इफेक्टिव रहे। नहीं तुसीं 22 तो 27 तो कह रहे हो बुट्टा सिंह बराकी, पर सुखपाल सिंह खहरा एक गल कह रहे हैं कि ये दिल्ली तो बन के आई है, उन्होंने एक शब्द वरत्या बनौटी खुद मुख्तियारी। देखो ये पूर्ण खुद मुख्तियारी अपने कुलतार सिंह जी बैठे ने MLA साहब, ये बकायदा ये दस सकते हैं भी दिल्ली तो बनी है जा के इतों बनी है, क्योंकि ये उस 22 कमेटी ने मेंबर भी खहरा साहब कह रहे, खहरा साहब एंडोर्स कर दियो तुसीं जिहड़ी खहरा साहब ने गल कही है दिल्ली तो बन के आई है। मैं तो आपकी गल पहले ही रखती है जी भी कितने ना कितने 22 की थां ते 27 हो जांदी, 5 बंदे उधरों भी ले जांदे जे पार्टिसिपेशन ना करदे दैन असीं कुछ उहदे च कह सकदे सी। जे 27 हो जांदे फिर तुहानूं दिल्ली वाली नहीं लगनी सी, फिर पंजाब वाली लगनी सी ना, फिर सारयां दा इक समूलियत रखनी सी ना जी भी सारे असीं इकट्ठे हां उहदे च तां कोई। चलो तुसीं ला लो स्टेट कोर कमेटी बनी है चंगी गल है, कोई चंगा कदम है पुट्टणगे तुहानू भी नाल लैके आउणगे, तुहाडे नाल तां मीटिंगां हो रही हैं, तैयारी कर रहे हो तुसीं वापस आउण दी? देखो साडी तां जिहड़ी मंग पहलां भी सी जिथे खड़ी सी उत्थे ही खड़े हां। देखो जो इन्होंने किया जो स्टिंग वाला रौला पाया सी तां मैं स्पष्ट रूप दे विच तुरदे क्यों नहीं पए तुसीं? तुरदे तां जदों तक माफ़ी नहीं मंगदे, माफ़ी मंगण आ के मीडिया दे सामने मंग लैण, साडे कोल नहीं मंगणी, कहण भी गलती होई आ ठीक है, तुरन दे विच कोई राजनीति दे विच कोई ओपरा भी नहीं हुंदा, कोई दुश्मन भी नहीं हुंदा। माफ़ी और मंगवाउणी किन तों है? अपने आप मन जे बिक्रमजीत सिंह मजीठिया वर्गे बंदे तो माफी मंगी जा सकती है, अपनी पार्टी दे जिन्हें पार्टी नूं खड़ा कीता तो माफी मंगण च इन्हां नूं की आना करनी है, जां मैनूं लगदा किस गल दी हिचकिचाहट महसूस कर रहे ने। चलो मैनूं एक चीज होर क्लीयर कर दो, मैनूं नहीं पता बाली ज्यादा, मैं तां ही पुछदा पिया, मैनूं एक चीज क्लीयर कर दो तुसीं जिहड़े कहिंदे वी जिन्ने बंदिआं ने साजिश रची तुसीं इही कह रहे हो ना, इह सारे बंदे इक धड़े च है जां दोनों धड़ियां च है? इह जिहड़े बंदे साजिश रची इह उदों तां बड़े मोहरी सीगे, पर अज मैनूं लगदा किते ना किते पंजाब दे विचों साइडलाइन ही ने, अरविंद केजरीवाल की गल हो रही है दिल्ली की भी गल करांगे क्योंकि योगेंद्र यादव हरां नूं वाक कीता गया, पर सवाल पंजाब की कोर कमेटी का हो रहा है, इस सवाल पुछांगे कि 22 आ जिहड़े बनाए आ इह कित्थों तक पार्टी नूं लैके जाणगे। ब्रेक तों वापस आ रहे कि पंजाब आपती 22 मैंबरी कोर कमेटी पार्टी कितने लैके जाएगी? अरजीत गुदारा साहब तुम आम आदमी पार्टी का हिस्सा रहे हो, अरजीत गुदारा साहब कोर कमेटी उत्थे भी काम करती है दिल्ली के, पंजाब की कोर कमेटी है जी ये खुद मुख्तियारी वाल पहला कदम है जब बनौटी खुद मुख्तियारी की गल हो रही है? खुद मुख्तियारी का मतलब की होंगे मैं पता नहीं, घोषणा किने की कितों ऑर्डर होए सदन साहब दसणगे, पर घोषणा जी असी अखबारों से टीवी वेख्या वो तो भगवंत सिंह मान ने भगवंत मान ने की, तो वह प्रेजिडेंट नहीं गए किस कैपेसिटी की मैं नहीं मालूम, बट ये खुद मुख्तियारी हुए या कितों भी हुए पार्टी का एक संविधान है
ਉਹ ਸੰਵਿਧਾਨ ਦੇ ਮੁਤਾਬਿਕ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ, ਸਵਾਲ ਇਹ ਹੈ। ਜਿਹੜੀ ਖੁਦ ਮੁਖਤਿਆਰੀ ਵੀ ਐਬਸੋਲਿਊਟ ਕਿਸੇ ਨੈਸ਼ਨਲ ਪਾਰਟੀ 'ਚ ਨਹੀਂ ਹੋ ਸਕਦੀ। ਜੇ ਨੈਸ਼ਨਲ ਪਾਰਟੀ ਹੈ ਉਹਦਾ ਸੰਵਿਧਾਨ ਹੈ, ਉਹਦੇ ਸਟੇਟ ਕਮੇਟੀਆਂ ਕਿਵੇਂ ਬਣਨੀਆਂ ਨੇ, ਉਸ ਤਰ੍ਹਾਂ ਬਣਨੀ ਚਾਹੀਦੀਆਂ ਨੇ। ਸਵਾਲ ਇਹ ਕਿ ਉਸ ਤਰ੍ਹਾਂ ਨਹੀਂ ਬਣ ਰਹੀ, ਨਾ ਪਹਿਲਾਂ ਬਣ ਰਹੀ ਸੀ ਨਾ ਹੁਣ ਬਣ ਰਹੀ ਹੈ। 2012 'ਚ ਪਾਰਟੀ ਬਣੀ, ਪਹਿਲੀ ਕਨਵੈਨਸ਼ਨ 2012 'ਚ ਹੋਈ, ਹਲੇ ਤੱਕ ਜਿਹੜੀ ਆਂਤਰਿਕ ਲੋਕਤੰਤਰ ਦੇ ਸਿਧਾਂਤ ਨੂੰ ਮੰਨਣ ਵਾਲੀ ਪਾਰਟੀ ਦਾ ਦਾਅਵਾ ਲੈ ਕੇ ਆਈ ਸੀ, ਉਹਦੇ 'ਚ ਹਲੇ ਆਂਤਰਿਕ ਲੋਕਤੰਤਰ ਦੇ ਤਹਿਤ ਚੁਣਾਵ ਨਹੀਂ ਹੋਏ। ਅਤੇ ਮੈਂ ਇਸ ਬੜੇ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਹੋਣਾ ਚਾਹੀਦਾ, ਕਿਉਂਕਿ ਸਾਡੀ ਪਾਰਟੀ ਸਵਰਾਜ ਇੰਡੀਆ ਨੂੰ ਬਣੇ 2 ਸਾਲ ਹੋਏ ਨੇ 2 ਅਕਤੂਬਰ ਨੂੰ, ਅਤੇ ਅਸੀਂ 2 ਅਕਤੂਬਰ ਨੂੰ ਨਈ ਇਲੈਕਟਿਡ ਬਾਡੀ ਚੁਣੀ ਹੈ, 6 ਸਟੇਟ ਦੇ ਵਿੱਚ ਇਲੈਕਟਿਡ ਬਾਡੀ ਬਣੀ, ਨੈਸ਼ਨਲ ਕੌਂਸਲ ਬਣੀ, ਉਹਨੇ ਨਵੀਂ ਲੀਡਰਸ਼ਿਪ ਨੂੰ ਇਲੈਕਟ ਕੀਤਾ ਪ੍ਰੋਪਰ ਇੰਡੀਪੈਂਡੈਂਟ ਇਲੈਕਸ਼ਨ ਕਮਿਸ਼ਨ ਦੇ ਤਹਿਤ। ਇਹ ਸੰਵਿਧਾਨਿਕ ਪਰੰਪਰਾਵਾਂ ਨੂੰ ਨਿਭਾਉਣ ਦੀ ਜਿਹੜੀ ਪਰੰਪਰਾ ਸੀ, ਜਿਹੜਾ ਵਿਚਾਰ ਸੀ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਉਸ ਤੋਂ ਬਹੁਤ ਦੂਰ ਜਾ ਚੁੱਕੀ, ਚਾਹੇ ਪਹਿਲਾਂ ਘੋਸ਼ਣਾਵਾਂ ਕੀਤੀਆਂ ਹੁਣ, ਕਮੇਟੀਆਂ ਬਣਾਈਆਂ ਹੁਣ, ਚਾਹੇ ਹੁਣ ਬਣਾਈ ਹੋਏ। ਇੱਕ ਦਿਨ ਪਹਿਲਾਂ ਮੈਂ ਤਾਂ ਇਹ ਵੀ ਸੁਣਿਆ ਸੀ ਕਿ ਮੀਟਿੰਗ ਹੋਈ ਸੀ ਦਿੱਲੀ, ਮਨੀਸ਼ ਸਿਸੋਦੀਆ ਜੀ ਨਾਲ, MLA ਸਾਹਿਬ ਦੱਸਣਗੇ ਕਿ ਉੱਥੇ ਕਮੇਟੀ ਦੇ ਵਿੱਚ ਨਾਮ ਫਾਈਨਲ ਹੋ ਗਏ ਸੀ ਅਤੇ ਅਗਲੇ ਦਿਨ ਆ ਕੇ ਘੋਸ਼ਣਾ ਕਰ ਦਿੱਤੀ। ਦੂਜੇ ਪਾਸੇ ਖਹਿਰਾ ਸਾਹਿਬ ਕਹਿਣ ਜਾਂ ਕੋਈ ਹੋਰ ਕਵੇ ਕਿ ਜੀ ਸਾਡੀ ਸਿਰਫ ਖੁਦ ਮੁਖਤਿਆਰੀ ਹੋਏਗੀ, ਉਹ ਕਿਉਂ ਕਹਿੰਦੇ ਨੇ ਖੁਦ ਮੁਖਤਿਆਰੀ? ਉਹ ਕਹਿਣ ਸੰਵਿਧਾਨ ਦੇ ਮੁਤਾਬਿਕ ਜਿਹੜੀ ਪਰੰਪਰਾ ਹੈ ਉਹਦੇ ਮੁਤਾਬਿਕ ਚੁਣਾਵ ਕਰਾਓ, ਉਸ ਜਿਹੜੀ ਚੋਣਾਂ ਕਰੋ, ਜਿਹੜਾ ਸਟੇਟ ਕਮੇਟੀ ਬਣਦਾ ਜਿਹੜਾ ਤਰੀਕਾ ਹੈ ਸੰਵਿਧਾਨ ਦੇ ਮੁਤਾਬਿਕ, ਉਹਨੂੰ ਉਹਦੀ ਪਾਲਣਾ ਕਿਉਂ ਨਹੀਂ ਹੁੰਦੀ, ਉਹਦੀ ਮੰਗ ਕਿਉਂ ਨਹੀਂ ਕਰਦੇ? ਤੁਸੀਂ ਕਹਿੰਦੇ ਹੋ ਵੀ ਇੱਥੇ ਅਸੀਂ ਮੈਂ ਤੇ ਕਰਾਂਗੇ ਕਿ ਉਹ ਤੇ ਕਰੇਗਾ, ਇੱਕ ਗੱਲ। ਦੂਜੀ ਗੱਲ, ਨੈਸ਼ਨਲ ਪਾਰਟੀ ਦੀ ਜਿਹੜੀ ਸਟੇਟ ਕਮੇਟੀ ਦੀ ਚੋਣ ਵੀ ਹੋ ਕੇ ਬਣਨੀ ਹੈ ਲੋਕਤੰਤਰਿਕ ਤਰੀਕੇ ਨਾਲ, ਉਹਦੀ ਵੀ ਕੋਈ ਤਰੀਕਾ ਹੋਏਗਾ ਨਾ, ਉਹਦੇ ਨੈਸ਼ਨਲ ਕਮੇਟੀ ਦਾ ਵੀ ਕੋਈ ਪ੍ਰਭਾਵ ਹੋਏਗਾ, ਉਹ ਇਲੈਕਸ਼ਨ ਕਮਿਸ਼ਨ ਭੇਜੇਗੀ, ਇੰਡੀਪੈਂਡੈਂਟ ਓਬਜ਼ਰਵਰ ਭੇਜੂਗੀ, ਉਹ ਸਾਰੇ ਵੀ ਹੋਣੇ ਚਾਹੀਦੇ ਨੇ। ਇਸ ਕਰਕੇ ਤੁਸੀਂ ਜਿੰਨਾ ਕਲੇਮ ਖਹਿਰਾ ਸਾਹਿਬ ਕਰ ਰਹੇ ਨੇ, ਉਹਨੇ ਕਲੇਮ ਤੋਂ ਬਾਅਦ ਤਾਂ ਇੱਕ ਰੀਜਨਲ ਪਾਰਟੀ ਆਪਦੀ ਅੱਡ ਪਾਰਟੀ ਬਣਾ ਲੈਣੀ ਚਾਹੀਦੀ ਹੈ। ਨੈਸ਼ਨਲ ਪਾਰਟੀ ਦੇ ਨੈਸ਼ਨਲ ਟੀਮ ਦੇ ਕੁਛ ਅਧਿਕਾਰ ਹੁੰਦੇ ਨੇ, ਕੁਛ ਸਟੇਟ ਦੇ ਹੁੰਦੇ ਨੇ। ਤੁਸੀਂ ਇਹਨਾਂ ਨੂੰ ਵੀ ਤੋੜਨਾ ਚਾਹੁੰਦੇ ਨੇ, ਮਾੜਾ ਮੋਟਾ ਨਾਲ ਜੁੜਦੇ ਪਏ? ਮੈਨੂੰ ਨਹੀਂ ਪਤਾ ਨਾਲ ਜੁੜਦੇ ਨੇ ਤਾਂ ਬਹੁਤ ਚੰਗੀ ਗੱਲ ਹੈ, ਜੇ ਉਹਨਾਂ ਦੇ ਇਰਾਦੇ ਇੱਕੋ ਜਿਹੇ ਨੇ, ਵਿਚਾਰ ਇੱਕੋ ਜਿਹੇ ਨੇ, ਅਤੇ ਬੇਸਿਕ ਸਿਰਫ ਮੈਨੂੰ ਪਦ ਅਤੇ ਤੈਨੂੰ ਪਦ ਦੀ ਰੌਲਾ ਹੈ ਅਤੇ ਨਾਲ ਮਿਲ ਸਕਦੇ ਨੇ। ਪਰ ਜੇ ਕਿਤੇ ਸਿਧਾਂਤ ਦਾ ਮਾਮਲਾ ਹੈ ਅਤੇ ਜਦੋਂ ਤੱਕ ਦੂਜੀ ਪਾਰਟੀ, ਮੈਂ ਜੇ ਕਹਿਣਾ ਕਿ ਸੰਧਵਾ ਸਾਹਿਬ ਦੀ ਪਾਰਟੀ ਸਿਧਾਂਤ ਤੋਂ ਬਹੁਤ ਭਟਕ ਗਈ ਹੈ, ਅਤੇ ਮੈਂ ਉਦੋਂ ਮੈਂ ਕਹਾਂਗਾ ਜਦੋਂ ਤੱਕ ਉਹ ਸਿਧਾਂਤ 'ਤੇ ਵਾਪਸ ਨਹੀਂ ਆਉਂਦੀ ਜਿੱਥੇ 2012 'ਚ ਸ਼ੁਰੂ ਹੋਇਆ ਸੀ, ਉਦੋਂ ਤੱਕ ਮੇਰਾ ਅਤੇ ਇਹਨਾਂ ਦਾ ਕੋਈ ਮੇਲ ਨਹੀਂ ਹੋ ਸਕਦਾ। ਸਿਧਾਂਤ ਦੀ ਗੱਲ ਇਹ ਹੈ ਕਿ ਤੁਸੀਂ ਸਿਧਾਂਤ ਤੇ ਵਾਪਸ ਆਓਗੇ ਕਿ ਨਹੀਂ ਆਓਗੇ? ਸਿਧਾਂਤਕ ਤੌਰ ਤੇ ਇਹ ਪਾਰਟੀ ਟੁੱਟ ਚੁੱਕੀ ਹੈ, ਮੈਂ ਤਾਂ ਬਹੁਤ ਦੇਰ ਤੋਂ ਕਹਿ ਰਿਹਾ ਜੀ। ਕੁਲਤਾਰ ਸੰਧਵਾ, ਕੋਰ ਕਮੇਟੀ ਸਿਧਾਂਤਕ ਤੌਰ ਤੇ ਇੱਕ ਚੋਣ ਹੋਣੀ ਚਾਹੀਦੀ ਹੈ, ਉਸ ਦੇ ਤਹਿਤ ਹੋਣੀ ਚਾਹੀਦੀ ਸਿਲੈਕਸ਼ਨ ਸਾਰਿਆਂ ਦੀ, ਇਹ ਕਿੰਨੇ ਬਣਾਈ ਹੈ ਕਮੇਟੀ, ਪਿਕ ਐਂਡ ਚੂਸ? ਦੇਖੋ ਜੀ, ਇਹ ਸਾਰੇ ਜਿਹੜੇ ਸਟੇਟ ਦੀ ਲੀਡਰਸ਼ਿਪ ਆ, ਸਾਰੇ MLA, ਸਾਡੇ ਜਿਹੜੇ ਸਾਰੇ ਜ਼ੋਨ ਪ੍ਰਧਾਨ, ਸਾਡੇ ਜਿਹੜੇ ਵਿੰਗਾਂ ਦੇ ਪ੍ਰਧਾਨ, ਸਾਰਿਆਂ ਨੇ ਬੈਠ ਕੇ ਇਹ ਥੱਲਿਓਂ ਜਿਹੜੇ ਸਾਡੇ ਜਿਹੜੇ ਸਾਥੀ ਕੰਮ ਕਰਦੇ ਆ ਪੰਜਾਬ ਦੇ ਵਿੱਚ, ਉਹਨਾਂ ਤੋਂ ਰਾਏ ਲੈ ਕੇ ਵੀ ਕਿਹੜੇ ਕਿਹੜੇ ਬੰਦੇ ਕੰਮ ਕਰ ਸਕਦੇ, ਕਿਹੜੇ ਕਿਹੜੇ ਬੰਦੇ ਸਹੀ ਰਾਏ ਦੇ ਸਕਦੇ, ਕੀ ਕਿਸ ਤਰ੍ਹਾਂ ਦੀ ਪੋਲੀਟੀਕਲ ਸਟ੍ਰੈਟਜੀ ਹੋਏਗੀ, ਇਹ ਉਸ ਤਰੀਕੇ ਨਾਲ ਬਣੀ ਆ। ਔਰ ਇਹਦੀ ਡਿਸਕਸ਼ਨ ਹੁੰਦਿਆਂ, ਮਤਲਬ ਜਦੋਂ ਇਹਨਾਂ ਨੇ ਖਹਿਰਾ ਸਾਹਿਬ ਹੋਰਾਂ ਨੇ ਰੌਲਾ ਪਵਾ ਕੇ ਪਹਿਲੀ ਕਮੇਟੀ ਨੂੰ ਨਲ ਐਂਡ ਵਾਇਡ ਘੋਸ਼ਿਤ ਕਰਾਇਆ ਸੀ ਉੱਥੇ ਜਾ ਕੇ, ਦਿੱਲੀ ਜਾ ਕੇ, ਕਿ ਬੜੀ ਵੱਡੀ ਬਣਾਤੀ ਆ ਇਹਦੇ 'ਚ ਤਾਂ ਆਮ ਜਿਹੇ ਬੰਦੇ ਪਾਤੇ ਆ, ਅਤੇ ਉਸ ਤੋਂ ਬਾਅਦ ਫਿਰ ਇਹ ਡਿਸਕਸ਼ਨ ਹੋ ਗਈ। ਕਮੇਟੀ ਤੁਸੀਂ ਕਹਿ ਰਹੇ ਹੋ ਕਿ ਥੱਲੜੇ ਬੰਦੇ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਬਣਾਈ, ਬਿਲਕੁਲ ਉਹ ਕਹਿ ਰਹੇ ਚੋਣ ਹੋਣੀ ਚਾਹੀਦੀ। ਚਲੋ ਮੈਂ ਤੁਹਾਡੀ ਗੱਲ 'ਤੇ ਆ ਜਾਂਦਾ, ਨਹੀਂ ਬਿਲਕੁਲ ਉਹਨਾਂ ਦੀ ਗੱਲ, ਮੈਂ ਤੁਹਾਡੀ ਗੱਲ 'ਤੇ ਆ ਜਾਂਦਾ ਕੁਲਤਾਰ ਸਿੰਘ, ਮੈਂ ਇੱਕ ਮਿੰਟ, ਮੈਨੂੰ ਇਹ ਗੱਲ ਕਰ, ਤੁਸੀਂ ਲਿਸਟ ਲੈ ਕੇ ਦਿੱਲੀ ਚਲੇ ਗਏ, ਉੱਥੋਂ ਮੋਹਰ ਲਵਾ ਕੇ ਲੈ ਕੇ? ਬਿਲਕੁਲ, ਅਪਰੂਵਲ ਤਾਂ ਹੋਣੀ ਹੈ ਜੀ, ਨੈਸ਼ਨਲ ਪਾਰਟੀ ਹੈ, ਨੈਸ਼ਨਲ ਪਾਰਟੀ ਉਹਦੇ 'ਚ ਅਪਰੂਵਲ ਤਾਂ ਲੈਣਾ ਹੀ ਪੈਣਾ। ਜੇ ਅਸੀਂ ਇਹ ਕਹੀਏ ਵੀ ਅਸੀਂ ਕੋਈ ਅੱਡ, ਅਸੀਂ ਆਪਦਾ ਇੱਥੇ ਵੱਖਰਾ ਰਾਜ ਹੀ ਬਣਾ ਲਿਆ, ਇਹ ਨਹੀਂ ਹੋਏਗਾ। ਸੁਖਪਾਲ ਸਿੰਘ ਕਹਿੰਦਾ ਸਹੀ ਕਹਿ ਰਹੇ, ਦਿੱਲੀ ਤੋਂ ਬਣ ਕੇ ਆਈ ਹੈ? ਨਾ ਨਾ, ਦਿੱਲੀ ਤੋਂ ਨਹੀਂ ਬਣ ਕੇ ਆਈ, ਬਣਾਈ ਅਸੀਂ ਇੱਥੇ ਆ। ਉਹਨਾਂ ਨੂੰ ਤਾਂ ਉਹਦੇ ਤਾਂ ਉਦੋਂ ਸਹੀ ਕਹਿਣਾ ਜਦੋਂ ਉਹਨੂੰ ਕਹਿੰਦਾ ਵੀ ਤੇਰੇ ਕੋਲ ਆ ਸਾਰਾ ਕੁਛ। ਅੱਛਾ, ਉਹਨਾਂ ਨੂੰ ਤਾਂ ਚਾਹੀਦਾ, ਮੈਂ ਮੇਰੇ ਵਾਸਤੇ ਜਿੰਨੀ ਦੇਰ ਤੱਕ ਉਹ ਲੀਡਰ ਆਫ ਆਪੋਜੀਸ਼ਨ ਸੀਗੇ ਉਦੋਂ ਤੱਕ ਖਹਿਰਾ ਸਾਹਿਬ ਵਾਸਤੇ ਸਾਰਾ ਕੁਛ ਠੀਕ ਸੀ, ਉਦੋਂ ਤੱਕ ਨਾ ਕਿਸੇ ਨਾਲ ਸ਼ੋਸ਼ਣ ਹੋਇਆ, ਉਦੋਂ ਤੱਕ ਸਾਰੀਆਂ ਕਨਵੈਨਸ਼ਨ ਦਾ ਵੀ ਪਾਲਣ ਹੋਇਆ। ਸੋ ਉਹ ਗੱਲ ਹੈ, ਮੈਂ ਗੱਲ ਗੁਲਦਾਰਾ ਸਾਹਿਬ ਦੀ ਕਰਦਾ, ਗੁਲਦਾਰਾ ਸਾਹਿਬ ਬਿਲਕੁਲ ਸਹੀ ਗੱਲ ਕਹਿ ਰਹੇ, ਇਹ ਹੋਣਾ ਉਸੇ ਤਰੀਕੇ ਨਾਲ ਚਾਹੀਦਾ, ਥੱਲਿਓਂ ਜਾਵੇ, ਡੈਲੀਗੇਟਸ ਜਾਣ, ਡੈਲੀਗੇਟਸ ਅੱਗੇ ਤਾਂ ਚੁਣਨ, ਪਰ ਉਹਦੇ ਲਈ ਇਹ ਚਾਹੀਦਾ ਵੀ 100% ਐਜੂਕੇਸ਼ਨ ਚਾਹੀਦੀ ਹੈ, 100% ਅਵੇਅਰਨੈਸ ਚਾਹੀਦੀ ਸਾਡੀ ਇਲੈਕਟੋਰੇਟ ਦੇ ਵਿੱਚ, ਜਿਹੜੀ ਕਿ ਹਾਲੇ ਅਸੀਂ ਲਿਆ ਨਹੀਂ ਸਕੇ। ਜਿਹੜੀ ਹੁਣ ਇਹਨਾਂ ਨੇ ਸਵਰਾਜ ਇੰਡੀਆ ਦੀ ਬਣਾ ਲਈ ਹੈ, ਮੈਂ ਵਧਾਈ ਦਿੰਦਾ ਇਹਨਾਂ ਨੂੰ, ਬੜੀ ਚੰਗੀ ਗੱਲ ਆ, ਪਰ ਉਹ ਕਿੰਨਾ ਕੁ ਇੰਪੈਕਟ ਪਾ ਰਹੀ ਹੈ, ਕਦੋਂ ਇੰਪੈਕਟ ਪਾਏਗੀ? ਸੋ ਮੇਰੀਆਂ ਸ਼ੁਭ ਕਾਮਨਾਵਾਂ ਇਹਨਾਂ ਨੂੰ ਕਿ ਅਗਰ ਇਸ ਤਰ੍ਹਾਂ ਦਾ ਸਟਰਕਚਰ ਆਪਣੇ ਕਿਤੇ ਹੁੰਦਾ ਹੈ ਤਾਂ ਬਹੁਤ ਚੰਗੀ ਗੱਲ ਆ, ਅਸੀਂ ਵੀ ਮਦਦ ਕਰਾਂਗੇ, ਪਰ ਅਸੀਂ ਹਜੇ ਤਾਂ ਇਹ ਕਰ ਨਹੀਂ ਸਕੇ। ਬੁੱਢਾ ਸਿੰਘ ਬਰਾਗੀ, ਸੁਖਪਾਲ ਸਿੰਘ ਖਹਿਰਾ ਨੂੰ ਸਿਰਫ ਅਹੁਦਾ ਚਾਹੀਦਾ,
ਇਸ ਕਰਕੇ ਉਹਨਾਂ ਨੂੰ ਹਰ ਚੀਜ਼ ਦੇ ਵਿੱਚ ਇਹੋ ਜੀ ਕੋਈ ਗੱਲ ਨਹੀਂ ਕੇਪੀ ਸਿੰਘ ਜੀ ਉਹਦਾ ਚਾਹੀਦਾ ਚਲੋ ਸਾਡੇ ਵੱਡੇ ਵੀਰ ਨੇ ਇਹ ਗੱਲ ਕਹਿ ਰਹੇ ਆ ਜਾਂ ਇਹਨਾਂ ਨੂੰ ਲੱਗਦਾ ਵੀ ਇਹ ਗੱਲ ਕਹਿ ਦੇਣੀ ਚਾਹੀਦੀ ਆ ਜਿਵੇਂ ਇਹਨਾਂ ਨੇ 5 ਮੈਂਬਰ ਉਹਨਾਂ ਨੇ ਦਿੱਤੇ ਆ ਕਮੇਟੀ ਦੇ ਅਸੀਂ ਤਾਂ ਹਜੇ ਵੀ ਸਮਝਦੇ ਹਾਂ ਵੀ ਸਾਰਾ ਇੱਕੋ ਪਰਿਵਾਰ ਆ ਅਸੀਂ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਹਾਂ ਉਹਨੂੰ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ ਜੇ ਖਹਿਰਾ ਸਾਹਿਬ ਅੱਜ ਡੋਰ ਟੂ ਡੋਰ ਵਿਲੇਜ ਟੂ ਵਿਲੇਜ ਮੀਟਿੰਗਾਂ ਕਰ ਰਹੇ ਹੋ ਆਮ ਆਦਮੀ ਪਾਰਟੀ ਦੇ ਬੈਨਰ ਥੱਲੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਬੈਨਰ ਥੱਲੇ ਕਰ ਰਹੇ ਪਾਰਟੀ ਨੂੰ ਸਟਰੋਂਗ ਕਰ ਰਹੇ ਆ ਉਹਨਾਂ ਨੇ 5 ਮੈਂਬਰ ਦੇਤੇ ਸੀਗੇ ਕਮੇਟੀ ਦੇ ਉਹਦੇ ਵਿੱਚ ਆਪ ਉਹ ਖਹਿਰਾ ਸਾਹਿਬ ਨਹੀਂ ਸੀਗੇ ਘੱਟੋ ਘੱਟ ਉਹਨਾਂ 5 ਨੂੰ ਇਨਕਲੂਡ ਕਰ ਲੈਂਦੇ ਹੋਰ ਨਹੀਂ ਖਹਿਰਾ ਸਾਹਿਬ ਤੋਂ ਨਹੀਂ ਪੁੱਛਣਾ ਸੀ ਉਹਨਾਂ 5 ਤੋਂ ਪੁੱਛ ਲੈਂਦੇ ਵੀ ਆਹ ਹੁਣ ਜਾ ਰਿਹਾ ਚਲੋ ਅਸੀਂ ਦਿੱਲੀ ਤੋਂ ਸਨੈਕਸ਼ਨ ਵੀ ਲੈ ਰਹੇ ਹਾਂ ਤਾਂ ਆਹ ਵਾ ਕੰਸੰਟ ਤਾਂ ਕਰ ਲੈਂਦੇ ਜਿਵੇਂ ਮੈਂ ਕਹਿੰਦਾ ਵਾ ਅਕਾਲੀ ਦਲ ਨੂੰ ਪਤਾ ਲੱਗ ਰਿਹਾ ਕਾਂਗਰਸ ਨੂੰ ਪਤਾ ਲੱਗ ਰਿਹਾ ਉਵੇਂ ਹੀ ਦੂਜੇ ਪਤਾ ਲੱਗ ਰਿਹਾ ਵਾ ਉਹਨਾਂ ਨੂੰ ਉਹ ਸੋਸ਼ਲ ਮੀਡੀਆ ਰਾਹੀਂ ਰਾਹੀਂ ਪਤਾ ਲੱਗ ਰਿਹਾ ਕੰਸੈਂਟ ਜ਼ਰੂਰੀ ਸੀ ਦੇਖੋ ਜੇ ਆਪਾਂ ਗੱਲ ਕਰਦੇ ਅੱਜ ਅਸੀਂ ਐਜੂਕੇਟ ਨਹੀਂ ਕਰ ਸਕੇ ਇੰਨਾ ਅਸੀਂ ਉਹਨਾਂ ਨੂੰ ਗਿਆਨਵਾਨ ਨਹੀਂ ਕਰ ਸਕਦੇ ਘੱਟੋ ਘੱਟ ਅਸੀਂ ਕੰਸਲਟ ਤਾਂ ਕਰ ਸਕਦੇ ਹਾਂ ਜਿਹੜੇ ਗਿਆਨਵਾਨ ਹੈਗੇ ਕਰ ਸਕਦੇ ਹਾਂ ਅਸੀਂ 20 MLA ਹਾਂ ਅਸੀਂ ਕੋਈ ਮੈਂ ਕਹਿੰਦਾ 178 ਇੰਨੇ ਤਾਂ ਹੈ ਨਹੀਂ ਗੇ ਵੀ ਜਿੱਥੇ ਅਸੀਂ ਇੱਕ ਕਲੇਵੇ 'ਚ ਨਹੀਂ ਲੈ ਸਕਦੇ ਜਿੰਨਾ ਨਾਲ ਬਹਿ ਕੇ ਮੀਟਿੰਗ ਨਹੀਂ ਕਰ ਸਕਦੇ ਤੇ ਮੈਨੂੰ ਲੱਗਦਾ ਇਹੋ ਜਿਹੀਆਂ ਗੱਲਾਂ ਨੂੰ ਮੈਨੂੰ ਐਜ਼ ਪਰ ਮਾਈ ਨੋਲੇਜ ਕੋਈ ਸੱਦਾ ਨਹੀਂ ਗਿਆ ਸੋਸ਼ਲ ਮੀਡੀਆ ਤੋਂ ਗਿਆ ਮੇਰੀ ਸੁਣੋ 5 ਮੈਂਬਰ ਕਮੇਟੀ ਆ ਗਏ ਸੀ ਉਹਨਾਂ ਨਾਲ ਕੰਸਲਟ ਕਰ ਜਿਹੜੇ ਬੰਦੇ ਖੜ ਕੇ ਨਾ ਤਾਂ ਪੰਜਾਬ ਦੀ ਨੌਜਵਾਨੀ ਤੇ ਜਿਹੜਾ ਨਸ਼ਾ ਹੋ ਰਿਹਾ ਉਹਦੀ ਗੱਲ ਕਰਦੇ ਆ ਨਾ ਕਰਪਸ਼ਨ ਦੀ ਗੱਲ ਕਰਦੇ ਆ ਜਿੰਨਾ ਜਿਹੜੇ ਸਾਡੇ ਸਾਥੀ ਭਟਕ ਗਏ ਆ ਜਿਹੜੇ ਸਿਰਫ ਗੱਲ ਹੀ ਇਹ ਕਰਦੇ ਵੀ ਤੁਸੀਂ ਨਹੀਂ ਇੱਥੇ ਤੇਰੀ ਖਾਂਦ ਦੀ ਦਾੜੀ ਹਿਲਦੀ ਹੈ ਉਹਨਾਂ ਨੂੰ ਅਸੀਂ ਤਾਂ ਨਹੀਂ ਸੱਦਾਂਗੇ ਅਸੀਂ ਹਾਂ ਕਮੇਟੀ ਬਣਾਉਣ ਵਾਸਤੇ ਨਹੀਂ ਸੱਦਾਂਗੇ ਵੈਸੇ ਅਸੀਂ ਸੱਦ ਰਹੇ ਹਾਂ ਵੀ ਆਓ ਆਪਾਂ ਪੰਜਾਬ ਲਈ ਲੜਾਈ ਲੜਨੀ ਆ ਤੁਹਾਨੂੰ ਲੋਕਾਂ ਨੇ ਝਾੜੂ 'ਤੇ ਵੋਟਾਂ ਪਾਈਆਂ ਤੁਹਾਨੂੰ ਅਰਵਿੰਦ ਕੇਜਰੀਵਾਲ ਦੇ ਨਾਂ 'ਤੇ ਪੰਜਾਬ 'ਚੋਂ ਵੋਟਾਂ ਮਿਲੀਆਂ ਲੋਕਾਂ ਨੇ ਦਿੱਤੀਆਂ ਆਪਾਂ ਉਹਦੇ ਨਾਲ ਖੜੀਏ ਜੇ ਆਪਾਂ ਨੂੰ ਇਹ ਲੱਗਦਾ ਵੀ ਇਹ ਗਲਤ ਹੋ ਰਿਹਾ ਤਾਂ ਅਸਤੀਫਾ ਦੇ ਕੇ ਦੁਬਾਰਾ ਇਲੈਕਸ਼ਨ ਲੜਕੇ ਆ ਜਾਣ ਕੋਈ ਇਹ ਗੱਲ ਨਹੀਂ ਹੈ ਨਾ ਹੀ ਸਾਨੂੰ ਕਿਸੇ ਨੇ ਕਿਹਾ ਵੀ ਆ 5 ਮੈਂਬਰ ਸਾਡੀ ਕਮੇਟੀ 'ਚ ਪਾ ਲਿਆ ਜੋ ਸਾਨੂੰ ਇਸ ਤਰ੍ਹਾਂ ਦੀ ਕੋਈ ਸੁਨੇਹਾ ਨਹੀਂ ਮਿਲਿਆ ਹੁਣ ਸੁਨੇਹਾ ਲਾ ਇਹ ਤਾਂ ਗੱਲਾਂ ਬਿਲਕੁਲ ਆ ਜਾਣ ਸਾਡੇ ਕੋਲ ਅਸੀਂ ਪਾ ਲਾਂਗੇ ਨਹੀਂ ਹੁਣ ਸੁਨੇਹਾ ਲਾਉਂਗੇ ਕੋਰ ਕਮੇਟੀ ਦੇ ਵਿੱਚ ਨਹੀਂ ਤਾਂ ਸੁਨੇਹਾ ਲੱਗ ਹੀ ਗਿਆ ਇੱਥੋਂ ਲੱਗ ਗਿਆ ਚਲੋ ਤੁਹਾਨੂੰ ਆ ਜਾਣੋ ਤੁਹਾਨੂੂੰ ਸਲਾਹ ਲਈ ਇਹ ਉੱਤੋਂ ਉੱਤੋਂ ਹੀ ਨਾਰਾਜ਼ਗੀ ਹੈਗੀ ਜਾਂ ਅੰਦਰੋਂ ਵੀ ਹੈਗਾ ਕੁਛ ਦੇਖੋ ਗੱਲ ਇਹ ਆ ਵੀ ਇਹ ਟਟੈਨਿਕ ਵਾਲੀ ਕਹਾਣੀ ਆ ਆਈਸਬਰਗ ਦੇ ਵਿੱਚ ਵੱਜ ਚੁੱਕੀ ਆ ਪਾਰਟੀ ਜਿਵੇਂ ਉਹ ਵੱਜਿਆ ਸੀ ਨਾ ਜਾ ਕੇ ਦੁਫਾੜ ਇਹਨੇ ਹੋਣਾ ਹੀ ਹੋਣਾ ਜੇ ਹਜੇ ਵੀ ਪਰ ਇੱਕ ਗੱਲ ਹੈਗੀ ਆ ਕਿਤੇ ਨਾ ਕਿਤੇ ਜਿਹੜੇ ਬੰਦੇ ਦੇ ਵਿੱਚ ਰਹੇ ਨੇ ਉਹ ਸਹਿਰਤਾ ਦਿਖਾ ਸਕਦੇ ਨੇ ਜੇ ਵੱਡੇ ਦਿਲ ਦੇ ਨਾਲ ਜਿਹੜਾ ਹੈਗਾ ਪਾਰਟੀ ਸੁਪਰੀਮੋ ਨੂੰ ਕੋਰ ਕਮੇਟੀ ਕੋਈ ਕੰਮ ਕਰ ਸਕਦੀ ਹੈ ਪੁੱਲ ਦਾ ਕੰਮ ਕਰ ਸਕਦੀ ਨਹੀਂ ਬੜੀਆਂ ਕਮੇਟੀਆਂ ਬਣੀਆਂ ਜੀ ਜਦੋਂ ਦਿੱਲੀ ਤੋਂ ਹੁਕਮ ਆ ਜਾਂਦਾ ਕਮੇਟੀਆਂ ਕਮੂਟੀਆਂ ਸਭ ਰੋਲਦੇ ਅਸੀਂ ਵੀ ਇਹ ਕਰਦੇ ਰਹੇ ਹਾਂ ਇਸ ਦਾ ਪਾਰਟ ਰਹੇ ਹਾਂ ਇਹਦਾ ਕੋਈ ਮਤਲਬ ਨਹੀਂ ਬਾਈ 8 ਮੈਂਬਰੀ ਕਮੇਟੀ ਸੀ ਪੰਜਾਬ ਦੀ ਹਰਿੰਦਰ ਖਾਲਸਾ ਡਾਕਟਰ ਦਲਜੀਤ ਸਾਰੇ ਸੀ ਉਹਨਾਂ ਨੇ ਸ਼ਾਮ ਨੂੰ ਵੀਡੀਓ ਕਾਲਿੰਗ ਕਰਕੇ ਸਰਦਾਰ ਛੋਟੇ ਪਰ ਨੂੰ ਲਾਹ ਦਿੱਤਾ ਕਨਵੀਨਰਸ਼ਿਪ ਤੋਂ ਇਹ ਸ਼ਾਇਦ ਸੰਧਵਾ ਸਾਹਿਬ ਦੇ ਯਾਦ ਹੋਵੇ 2015 ਅਪ੍ਰੈਲ ਦੇ ਵਿੱਚ ਦੂਜੇ ਦਿਨ ਕਿਸੇ ਦੀ ਜ਼ਰੂਰਤ ਨਹੀਂ ਸੀ ਉਹ ਪਾਰਟੀ 'ਚੋਂ ਕੱਢਤੇ ਕਿੱਥੇ ਨੇ ਅੱਜ ਉਹ ਡਾਕਟਰ ਦਲਜੀਤ ਵੀ ਕੱਢਤਾ ਡਾਕਟਰ ਗਾਂਧੀ ਵੀ ਕੱਢਤਾ ਹਰਿੰਦਰ ਖਾਲਸਾ ਵੀ ਕੱਢਤਾ ਉਹਨਾਂ 'ਚੋਂ ਮਤਲਬ ਮੋਸਟਲੀ ਜਿਹੜੇ ਬਾਹਰ ਹੋ ਗਏ ਉਹ 8 ਮੈਂਬਰ ਸੀਗੇ ਅਤੇ ਉਹ ਕਿੱਥੇ ਨੇ ਉੱਧਰੋਂ ਸੰਜੇ ਸਿੰਘ ਨੇ ਫੋਨ ਕੀਤਾ ਵੀ ਨਹੀਂ ਛੋਟੇ ਪਰ ਰਹੇਗਾ ਉਹ ਕਨਵੀਨਰ ਸੀ ਦੂਜੇ ਦਿਨ ਫਿਰ ਖਬਰ ਵੀ ਕੋਈ ਨਹੀਂ ਬਦਲਿਆ ਗਿਆ ਇਸ ਕਰਕੇ ਕੋਰ ਕਮੇਟੀ ਦਾ ਕੋਈ ਮੈਨੂੰ ਲੱਗਦਾ ਜਦੋਂ ਤੱਕ ਸਿਧਾਂਤਕ ਤੌਰ ਦੇ ਉੱਪਰ ਮਜ਼ਬੂਤ ਨਹੀਂ ਹੁੰਦੇ ਪਾਰਟੀ ਦਾ ਜਿਹੜਾ ਸੁਪਰੀਮੋ ਆ ਵੱਡੇ ਦਿਲ ਦੇ ਨਾਲ ਵੱਡੀਆਂ ਗੱਲਾਂ ਦੇ ਨਾਲ ਉਹਨੂੰ ਬਹੁਤ ਕੁਝ ਛੱਡਣਾ ਪਏਗਾ ਆਪਣੀ ਹੈਂਕੜ ਵੀ ਛੱਡਣੀ ਪਏਗੀ ਨਿਮਰਤਾ ਵੀ ਦਿਖਾਉਣੀ ਪਏਗੀ ਅਤੇ ਡਿਕਟੇਟਰਸ਼ਿਪ ਦੇ ਨਾਲ ਨਹੀਂ ਚੱਲੇਗੀ ਹਜੇ ਵੀ ਲੱਗਦਾ ਕਿ ਪੰਜਾਬ ਜਿਹੜੀ ਆਪ ਇਕਾਈ ਉਹਨਾਂ ਦੇ ਹੱਥ ਕੁਛ ਆਇਆ ਨਹੀਂ ਕੁਛ ਨਹੀਂ ਉਹਨਾਂ ਦੇ ਹੱਥ ਹਜੇ ਕੁਛ ਵੀ ਨਹੀਂ ਆਇਆ ਸਾਰਾ ਕੁਛ ਦਿੱਲੀਓਂ ਚੱਲਦਾ ਉਹਨਾਂ ਦੇ ਕਹੇ ਤੋਂ ਬਿਨਾਂ ਪੱਤਾ ਨਹੀਂ ਹਿਲਾ ਸਕਦੇ ਜੀ ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਹੈਗਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਜਦੋਂ ਹੋਂਦ ਵਿੱਚ ਆਈ ਤਾਂ ਉਦੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਕਿ ਆਮ ਆਦਮੀ ਪਾਰਟੀ ਨੂੰ ਇੱਥੇ ਰਾਜ ਭਾਗ ਮਿਲੇਗਾ ਪਰ ਆਮ ਆਦਮੀ ਪਾਰਟੀ ਉਸ ਰਾਜ ਭਾਗ ਤੋਂ ਖੁੰਝ ਗਈ ਕੁਝ ਇਹਨਾਂ ਦੀ ਆਪਦੀਆਂ ਖਾਮੀਆਂ ਰਹੀਆਂ ਇਹ ਅੱਜ ਵੀ ਮੰਨਦੇ ਪਏ ਇਸ ਗੱਲ ਨੂੰ ਪਰ ਸਵਾਲ ਇਹ ਹੈਗਾ ਕਿ ਤੀਜੀ ਧਿਰ ਵਜੋਂ ਇੱਥੇ ਉਭਰੀ ਆਮ ਆਦਮੀ ਪਾਰਟੀ ਵਿਰੋਧੀ ਧਿਰ ਵਜੋਂ ਸਾਹਮਣੇ ਤਾਂ ਆ ਗਈ ਪਰ ਵਿਰੋਧੀ ਧਿਰ ਦੇ ਸਾਹਮਣੇ ਆਉਣ ਤੋਂ ਬਾਅਦ ਆਪਦੇ ਆਪ ਵਿੱਚ ਇਹਨਾਂ ਦਾ ਇੰਨਾ ਵਿਰੋਧ ਸ਼ੁਰੂ ਹੋਇਆ ਕਿ ਅੱਜ ਮਸਲਾ ਇੱਥੇ ਆ ਕੇ ਰੋਕਿਆ ਹੈਗਾ ਕਿ ਸਾਰੇ ਮੈਂਬਰ ਇਕੱਠੇ ਬੈਠੇ ਆ ਆਮ ਆਦਮੀ ਪਾਰਟੀ ਦੇ ਜਿਹੜੇ ਅਲੱਗ ਅਲੱਗ ਇੱਥੋਂ ਵੱਖ ਵੱਖ ਧੜੇ ਹੋਏ ਆ ਉਸ ਦੇ ਬਾਵਜੂਦ ਇਹਨਾਂ ਦੀਆਂ ਸੁਰਾਂ ਨਹੀਂ ਮਿਲ ਰਹੀਆਂ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਅਸੀਂ ਤਾਂ ਪੁੱਛਾਂਗੇ ਆਮ ਆਦਮੀ ਪਾਰਟੀ ਦਾ ਝਾੜੂ ਇਕੱਠਾ ਹੋ ਸਕਦਾ ਜਾਂ ਨਹੀਂ ਪੰਜਾਬ ਆਪਦੀ 22 ਮੈਂਬਰੀ ਕੋਰ ਕਮੇਟੀ ਪਾਰਟੀ ਨੂੰ ਕਿੱਥੇ ਲੈ ਕੇ ਜਾਵੇਗੀ ਅਰਜੀ ਗੁਜ਼ਾਰਾ ਸਾਹਿਬ ਮੈਂ ਫਿਰ ਤੁਹਾਡੇ ਕੋਲ ਵਾਪਸ ਆ ਰਿਹਾ ਅਰਜੀ ਗੁਜ਼ਾਰਾ ਸਾਹਿਬ 22 ਮੈਂਬਰੀ ਕੋਰ ਕਮੇਟੀ ਜਿਹੜੇ ਫੈਸਲੇ ਲੈ ਰਹੀ ਹੈ ਜਿਹੜੇ ਫੈਸਲੇ ਉਹਨੇ ਲੈਣੇ ਸ਼ੁਰੂ ਕਰਤੇ ਆ ਪਹਿਲੇ ਫੈਸਲੇ 'ਚ ਤਾਂ ਪਾਣੀ ਦੀਆਂ ਵਿਛਾੜਾਂ ਪੈ ਗਈਆਂ ਇੱਕ ਫੈਸਲਾ ਕੀਤਾ ਸੀਗਾ 7 ਤਰੀਕ ਨੂੰ ਘਰਾਓ ਕਰਨਾ ਸੀਗਾ ਉਹਦੇ ਵਿੱਚ ਵੀ ਯੂ ਟਰਨ ਆ ਗਿਆ ਮੈਂ ਕੁਲਤਾਰ ਸੰਧਵਾ ਤੁਹਾਡੇ ਕੋਲ ਆਊਂਗਾ ਅਰਜੀ ਗੁਜ਼ਾਰਾ ਕੁਛ ਤਾਂ ਪਾਰਟੀ ਸੋਚ ਰਹੀ ਹੈ ਨਾ
ਇਹ ਬੇਸਿਕ ਸਵਾਲ ਹੈ ਜਿਹੜੇ ਤੁਸੀਂ ਤਸਵੀਰ ਨੂੰ ਬੜੀ ਜਲਦੀ ਸਮਝ ਆਉਂਦੇ ਹੋ। ਇਹ ਜਿਹੜੇ ਤੁਸੀਂ ਬਹੁਤ ਸਹੀ ਥਾਂ ਕੁਐਸਚਨ ਮਾਰਕ ਲਾਇਆ, ਅਰਵਿੰਦ ਕੇਜਰੀਵਾਲ ਨੇ ਪਾਰਟੀ ਦੇ ਵਿੱਚ ਇਕੱਲੇ ਅਤੇ ਇਕੱਲੇ ਦੀ ਮਨ ਮਰਜ਼ੀਆਂ ਦਾ ਰਾਜ ਰੱਖਣ ਵਾਸਤੇ ਪਾਰਟੀ ਨੂੰ ਲਗਾਤਾਰ ਉਸੇ ਤਰ੍ਹਾਂ ਤੋਰਿਆ, ਉਹਨੇ ਆਵਾਜ਼ਾਂ ਸੁਣਨਾ ਬੰਦ ਕਰਤਾ, ਫਿਰ ਜਦੋਂ ਸੱਤਾ ਮਿਲ ਗਈ ਉਸ ਨਸ਼ੇ 'ਚ ਅੰਨਾ ਹੋ ਗਿਆ, ਕਿਉਂਕਿ ਅੱਜ ਤਾਂ ਕੁਛ ਇਸ ਤਰ੍ਹਾਂ ਨਹੀਂ ਹੋਣੀਆਂ, ਅਤੇ ਲਗਾਤਾਰ ਉਸੇ ਰਾਹ 'ਤੇ ਤੁਰਿਆ ਹੋਇਆ ਲਗਾਤਾਰ। ਮੈਂ ਅੱਜ ਇੱਥੇ ਬਹਿ ਕੇ ਬਿਲਕੁਲ ਵਿਸ਼ਵਾਸ ਨਾਲ ਇਹ ਕਹਿ ਰਿਹਾ, ਅਰਵਿੰਦ ਕੇਜਰੀਵਾਲ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਂਦ ਰਵੇ ਜਾਂ ਨਾ ਰਵੇ, ਇਹਦੀ ਉਹਨੂੰ ਕੋਈ ਚਿੰਤਾ ਨਹੀਂ, ਹੀ ਇਜ਼ ਲੀਸਟ ਕੰਸਰਨਡ ਅਬਾਊਟ ਇਟ। ਇਸ ਕਰਕੇ ਕਹਿ ਰਿਹਾ ਮੈਂ, ਪੰਜਾਬ 'ਚ ਆ ਕੇ ਐਸ ਵਾਈ ਐਲ ਦੇ ਇਸ਼ੂ 'ਤੇ ਇੱਕ ਬਿਆਨ ਦਿੱਤਾ ਸੀ, ਹਰਿਆਣੇ 'ਚ ਜਾ ਕੇ ਦੂਜਾ ਬਿਆਨ ਦਿੱਤਾ ਸੀ, ਹੁਣ ਜਦੋਂ ਇਲੈਕਸ਼ਨ ਪੰਜਾਬ ਦਾ ਬੀਤ ਗਿਆ ਅਤੇ ਹੁਣ ਜਦੋਂ ਹਰਿਆਣੇ 'ਚ ਜਾ ਰਿਹਾ ਅਤੇ ਉਹ ਪੰਜਾਬ ਵਾਲੇ ਬਿਆਨ ਨੂੰ ਬਿਲਕੁਲ ਭੁੱਲ ਕੇ ਹਰਿਆਣੇ ਦੀ ਗੱਲ ਕਰਦਾ ਇੱਕ ਤਰਫਾ। ਉਹ ਇਹ ਕਹਿੰਦੇ ਆ ਸਾਰੇ ਕੌਮੀ ਲੀਡਰ ਇੱਦਾਂ ਕਰਦੇ, ਮੈਂ ਵੀ ਕਰ ਰਿਹਾ। ਇਸ ਕਰਕੇ ਵੱਡਾ ਸਵਾਲ ਹੈ, ਅਰਵਿੰਦ ਕੇਜਰੀਵਾਲ ਭਾਰਤੀ ਰਾਜਨੀਤੀ ਦੇ ਵਿੱਚ ਜਦੋਂ ਆਇਆ ਉਹ ਇੱਕ ਨਵਾਂ ਚਿਹਰਾ, ਨਵੀਂ ਸਮਝ, ਨਵੇਂ ਸੁਪਨਿਆਂ ਦਾ ਲੋਕਾਂ ਦੇ ਸਾਹਮਣੇ ਰੱਖ ਕੇ ਆਇਆ ਸੀ। ਇਸ ਕਰਕੇ ਤੁਸੀਂ ਇੱਕ ਨਵਾਂ ਆਵਰਣ ਪਾ ਕੇ ਆਓ ਅਤੇ ਅੰਦਰੋਂ ਕੁਛ ਹੋਰ ਨਿਕਲੇ ਅਤੇ ਲੋਕਾਂ ਦੇ ਦਿਲ ਜ਼ਿਆਦਾ ਟੁੱਟਦੇ ਨੇ। ਮੈਂ ਤੁਹਾਡੇ ਇੱਥੇ ਵੀ ਗੱਲ ਸੁਣਾਈ ਹੋਣੀ ਹੈ, ਮੈਂ ਇੱਕ ਚਿੱਠੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲਿਖਿਆ ਵੀ ਸੀ ਜਦੋਂ ਪਾਰਟੀ 'ਚ ਸੀ ਕਿ ਕਹਾਣੀ ਹੁੰਦੀ ਸੀ ਹਾਰ ਕੇ ਜੀਤ, ਉਹਦੇ 'ਚ ਬਾਬਾ ਭਾਰਤੀ ਹੁੰਦੇ ਨੇ ਅਤੇ ਇੱਕ ਡਾਕੂ ਖੜਕ ਸਿੰਘ ਹੁੰਦਾ, ਉਹਨਾਂ ਦਾ ਘੋੜਾ ਮੰਗਣ ਆਉਂਦਾ, ਅਲਟੀਮੇਟਲੀ ਉਹ ਨਹੀਂ ਦਿੰਦੇ, ਇੱਕ ਦਿਨ ਰਾਹ 'ਚ ਅਪਾਹਿਜ ਬਣ ਕੇ ਬਹਿ ਜਾਂਦਾ ਵਿਕਲਾਂਗ ਬਣ ਕੇ, ਅਤੇ ਘੋੜਾ ਕਹਿੰਦਾ ਮੈਨੂੰ ਅਗਲੇ ਪਿੰਡ ਲੈ ਜਾਓ, ਅਤੇ ਉਹ ਬਾਬਾ ਵੱਲੋਂ ਲੈ ਜਾਣ ਲੱਗਦੇ ਨੇ, ਘੋੜੇ 'ਤੇ ਬਿਠਾ ਦਿੰਦੇ ਨੇ, ਅਤੇ ਇੱਕ ਡਾਕੂ ਖੜਕ ਸਿੰਘ ਘੋੜੇ 'ਤੇ ਬੈਠਣ ਤੋਂ ਬਾਅਦ 2 ਮਿੰਟ ਬਾਅਦ ਹੀ ਲਗਾਮ ਖਿੱਚਦੇ ਨੇ ਅਤੇ ਐਡੀ ਮਾਰ ਦਿੰਦੇ ਨੇ, ਅਤੇ ਬਾਬਾ ਭਾਰਤੀ ਉਹਨੂੰ ਕਹਿੰਦੇ ਨੇ ਖੜਕ ਸਿੰਘ ਤੂੰ ਘੋੜਾ ਲੈ ਜਾ ਰਿਹਾ ਮੈਨੂੰ ਪਤਾ ਲੱਗ ਗਿਆ, ਬਟ ਇੱਕ ਗੱਲ ਕਰੀ ਲੋਕਾਂ ਨੂੰ ਇਹ ਨਾ ਦੱਸੀ ਕਿ ਮੈਂ ਅਪਾਹਿਜ ਬਣ ਕੇ ਘੋੜਾ ਖੋ ਕੇ ਲਿਆਇਆ, ਲੋਕਾਂ ਨੇ ਅਪਾਹਿਜਾਂ 'ਤੇ ਵਿਸ਼ਵਾਸ ਕਰਨਾ ਛੱਡ ਦੇਣਾ। ਅਰਵਿੰਦ ਕੇਜਰੀਵਾਲ ਨੇ ਇਸ ਤਰ੍ਹਾਂ ਦੀ ਬਿਹਤਰ ਰਾਜਨੀਤੀ ਦੀ ਗੱਲ ਕਰਨ ਵਾਲੇ, ਬਿਹਤਰ ਸੁਪਨੇ ਦਿਖਾਉਣ ਵਾਲੇ ਲੋਕਾਂ ਦੇ ਇੱਕ ਬਹੁਤ ਵੱਡਾ ਸਵਾਲ ਲਾਤਾ। ਖੜਕ ਸਿੰਘ ਕੌਣ ਅਤੇ ਬਾਬਾ ਭਾਰਤੀ ਕੌਣ? ਖੜਕ ਸਿੰਘ ਨੇ ਤਾਂ ਫਿਰ ਵੀ ਨਹੀਂ ਦੱਸਿਆ ਸੀ ਕਿ ਮੈਂ ਅਪਾਹਿਜ ਬਣ ਕੇ ਲੈ ਕੇ ਆਇਆ, ਬਾਬਾ ਭਾਰਤੀ ਦੀ ਗੱਲ ਮੰਨੀ ਸੀ, ਪਰ ਇੱਥੇ ਅਰਵਿੰਦ ਕੇਜਰੀਵਾਲ ਤਾਂ ਲੋਕਾਂ ਨੂੰ ਸੁਪਨੇ ਦਿਖਾ ਕੇ ਤੋੜ ਕੇ ਇਹ ਦੱਸ ਰਹੇ ਕਿ ਲੋਕ ਇਸ ਤਰ੍ਹਾਂ ਨਵੀਂ ਗੱਲ ਕਰਨ ਵਾਲੇ ਬੰਦਿਆਂ 'ਤੇ ਵਿਸ਼ਵਾਸ ਨਾ ਕਰਨ। ਇਹ ਇੰਨਾ ਵੱਡਾ ਭਾਰਤੀ ਰਾਜਨੀਤੀ ਦੇ ਵਿੱਚ ਲੋਕਾਂ ਦੇ ਸੁਪਨੇ 'ਤੇ ਆਘਾਤ ਕੀਤਾ ਅਰਵਿੰਦ ਕੇਜਰੀਵਾਲ ਨੇ, ਦੈਟ ਇਜ਼ ਦਾ ਬੇਸਿਕ ਕੁਐਸਚਨ। ਇਸ ਦੂਜਾ ਸੰਧੋ ਸਾਹਿਬ ਨੇ ਕਿਹਾ ਕਿ ਇਲੈਕਸ਼ਨ ਤਾਂ ਠੀਕ ਨੇ ਪਰ ਜੇ ਸਿਕਸ਼ਾ ਨਹੀਂ ਹੈਗੀ, ਕਿਹਨਾਂ ਨੂੰ ਸਿਕਸ਼ਾ ਨਹੀਂ ਹੈਗੀ ਸੰਧੋ ਸਾਹਿਬ? ਕਾਡਰ ਨੂੰ, ਅਜੇ ਉਹ ਕਾਡਰ ਜਿਹਨੇ 20 ਸੀਟਾਂ ਦਵਾਤੀਆਂ, ਜਿਹਨੇ ਇੱਥੇ ਤੱਕ ਪਾਰਟੀ ਨੂੰ ਲੈ ਗਿਆ, ਅਜੇ ਉਹਨੂੰ ਸਿਕਸ਼ਾ ਨਹੀਂ ਗੀ? ਬੜਾ ਆਸਾਨ ਕੰਮ ਹੈ। ਫਿਰ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਉਹਨੂੰ ਸੰਵਿਧਾਨ ਦੇ ਵਿੱਚ ਲਿਖ ਕੇ ਨਾ ਇਸ ਤਰ੍ਹਾਂ ਬਣਾ ਲਓ ਕਿ ਵੀ ਤੁਸੀਂ ਕਿਹੜੇ ਬੰਦੇ ਹੋਣਗੇ ਜਿਹੜੇ ਨੇ 2 ਸਾਲ ਕੰਮ ਕਰ ਲਿਆ ਉਹ ਵੋਟ ਪਾਉਣਗੇ ਡੈਲੀਗੇਟ ਚੁਣਨ ਵਾਸਤੇ, ਤੁਸੀਂ 3 ਸਾਲਾਂ ਨੂੰ ਕਰ ਲਓ, ਇਹ ਕਰ ਲਓ ਕਿ ਅਸੀਂ ਸਿੱਖਿਆ ਵਾਸਤੇ ਕੈਂਪ ਲਾਵਾਂਗੇ ਪਾਰਟੀ ਦੇ ਵਿੱਚ, ਜਿਨ੍ਹਾਂ ਨੇ 3 ਕੈਂਪ ਅਟੈਂਡ ਕਰ ਲਏ ਹੋਣਗੇ ਉਹਨਾਂ ਨੂੰ ਅਸੀਂ ਵੋਟ ਦਾ ਅਧਿਕਾਰ ਦੇਵਾਂਗੇ ਪਾਰਟੀ ਚੋਣ ਦਾ। ਦੇਰ ਆਰ ਲੋਟ ਆਫ ਵੇਜ਼ ਟੂ ਡੂ ਇਟ, ਪਰ ਤੁਸੀਂ ਕੁਛ ਤਾਂ ਕਰੋਗੇ। ਇੱਕ ਗੱਲ ਹੋਰ ਸਰ, ਇੱਕ ਗੱਲ ਹੋਰ, ਇੱਕ ਇਹਨਾਂ ਨੇ ਕਿਹਾ ਵੀ ਅਸੀਂ ਓਬਜਰ ਰਾਏ ਲਈ ਪੰਜਾਬ ਤੋਂ, ਮੈਂ ਤਾਂ ਇਸ ਤੋਂ ਪਹਿਲਾਂ ਨਹੀਂ ਪੜਿਆ, ਸੰਧੋ ਸਾਹਿਬ ਦੱਸ ਦੇਣਗੇ ਵੀ ਜਦੋਂ ਪੰਜਾਬ ਦੇ ਵਿੱਚ ਰਾਏ ਲੈਣ ਆਏ ਕਿ ਸੈਂਟਰ ਤੋਂ ਕੋਈ ਓਬਜਰਵਰ ਵੀ ਆਏ, ਅੱਗੇ ਤਾਂ ਓਬਜਰਵਰਾਂ ਦੇ ਰਾਜ ਹੁੰਦਾ ਸੀ ਇੱਥੇ, ਸੰਜੇ ਸਿੰਘ ਅਤੇ ਪਾਠਕ ਦੀ ਗੱਲ ਸੁਣਦੇ ਸੀ ਅਸੀਂ ਕਿ ਓਬਜਰਵਰ ਆਏ ਜਦੋਂ ਰਾਏ ਲੈ ਰਹੇ ਸੀ, ਰਾਏ ਕਿੱਥੇ ਰਿਕਾਰਡ ਹੋਈ, ਕਿੱਥੇ ਰਾਏ ਲਈ ਗਈ, ਕਿਹਨੇ ਰਾਏ ਲਈ, ਕਿਵੇਂ ਲਈ, ਅਤੇ ਉਹ ਰਾਏ ਜਿਹੜਾ ਕੋਈ ਲੈ ਕੇ ਚਲਾ ਗਿਆ ਉਹਨੂੰ ਅਰਵਿੰਦ ਕੇਜਰੀਵਾਲ ਨੇ ਐਜ ਇਟ ਇਜ਼ ਮੰਨ ਲਿਆ, ਕਿਵੇਂ ਮੰਨ ਲਿਆ, ਆਧਾਰ ਕੀ ਸੀ ਉਹਦਾ? ਇਸ ਕਰਕੇ ਸਿਰਫ ਇਹ ਗੱਲਾਂ ਕਰਨ ਦੀ ਲੋੜ ਨਹੀਂ। ਤੀਜੀ ਗੱਲ, ਜਦੋਂ ਇਹ ਕਹਿੰਦੇ ਨੇ ਕਿ ਖੈਰਾ ਤਾਂ ਉਹਦਾ ਜੇ ਉਹਨੂੰ ਮਿਲ ਜੇ ਤਾਂ ਉਹ ਰਾਜੀ ਹੈ, ਬਈ ਜਿਹੜੇ ਬੰਦੇ ਦੀ ਰਾਜਨੀਤੀ ਇੰਨੀ ਕਮਜ਼ੋਰ ਹੈ, ਆਮ ਆਦਮੀ ਪਾਰਟੀ ਦੇ ਸੁਪਨਿਆਂ ਦੇ ਉਲਟ ਹੈ, ਵਿਚਾਰਾਂ ਦੇ ਉਲਟ ਹੈ, ਜਿਹੜਾ ਸਿਰਫ ਉਹਦਾ ਬੰਦਾ ਹੈ, ਤਾਂ ਉਹਨੂੰ ਤੁਸੀਂ ਨਿਉਂਤੇ ਕਿਉਂ ਦਿੰਦੇ ਹੋ? ਕੀ ਤੁਸੀਂ ਉਹੀ ਰਸਤੇ ਰਾਜਨੀਤੀ ਬਣਾਉਣਾ ਚਾਹੁੰਦੇ ਹੋ? ਇਹ ਬੇਸਿਕ ਸਵਾਲ ਨੇ। ਦੂਜੇ ਪਾਸੇ ਹੋਰ ਦੂਜੇ ਪਾਸੇ ਗੱਲ ਵੇਖ ਲਓ ਕਿ ਪਿਛਲੇ ਦਿਨ ਤਾਂ ਅਖਬਾਰਾਂ 'ਚ ਇਹ ਵੀ ਛਪਿਆ ਸੀ ਕਿ ਜਿਹੜਾ ਖੈਰਾ ਗਰੁੱਪ ਹੈ ਉਹਨੇ ਪੰਜਾਬ ਦੀ ਆਪਦੀ ਆਮ ਆਦਮੀ ਪਾਰਟੀ ਦੇ ਇੱਕ PAC ਬਣਾਤੀ, ਡਿਕਲੇਅਰ ਕੀਤਾ ਕਰਦੇ। ਮੇਰਾ ਕੀ ਸਾਹਿਬ, ਇਹ ਡਿਕਲੇਰੇਸ਼ਨ ਹੋਈ ਸੀ ਨਾ ਕੋਈ PAC ਦੇ ਨਾਂ ਤੋਂ? ਫਿਰ ਆਖਿਰ ਜੇ PAC ਬਣ ਗਈ, ਹੁਣ ਕੋਰ ਕਮੇਟੀ ਬਣ ਗਈ, ਅਤੇ ਫਿਰ ਵੀ ਅਸੀਂ ਨਿਉਂਤਾ ਦੇਣਾ ਚਾਹੁੰਦੇ ਹਾਂ, ਇਹ ਕਿਹਨੂੰ ਮੂਰਖ ਬਣਾਇਆ ਜਾ ਰਿਹਾ? ਇਹ ਖੇਡ ਕੀ ਹੋ ਰਿਹਾ? ਕਿਉਂ ਨਹੀਂ ਸਾਫ ਆਪਦੀ ਰਾਜਨੀਤੀ ਦੀ ਗੱਲ ਕਰਦੇ? ਤੁਹਾਡੇ ਸਾਰੇ ਸਵਾਲ ਲੈਣਾ ਬੁੱਢਾ ਸਿੰਘ ਬਰਾਕੀ, ਇਹ ਸਵਾਲ ਦਾ ਜਵਾਬ ਕੋਈ ਹੈਗਾ? ਤੁਸੀਂ ਵੱਖਰੀ ਕਮੇਟੀ ਬਣਾਓ, ਇਹ ਵੱਖਰੀ ਕਮੇਟੀ ਬਣਾਉਣ, ਉਸ ਤੋਂ ਬਾਅਦ ਤੁਸੀਂ ਇੱਕ ਦੂਜੇ ਤੋਂ ਉਮੀਦ ਕਰੋ ਕਿ ਇੱਕ ਦੂਜੇ ਨੂੰ ਸੱਦਿਆ ਜਾਵੇ, ਇਹ ਕਿਹੋ ਜਿਹੀਆਂ ਉਮੀਦਾਂ? ਕਿਉਂਕਿ ਅੱਜ ਬਿਲਕੁਲ ਸਾਰੇ ਲੋਕ ਤੁਹਾਨੂੰ ਸੁਣ ਰਹੇ ਆ, ਮੈਂ ਇਹੋ ਜਿਹੀ ਚਰਚਾ ਅਸੀਂ ਬੜੀ ਘੱਟ ਕਰਦੇ ਜਿਹੜੀ ਚਰਚਾ ਅੱਜ ਅਸੀਂ ਕਰ ਰਹੇ ਹਾਂ। ਜਿੰਨੇ ਵੀ ਐਫਰਟਸ ਹੋ ਰਹੇ ਆ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਹੋਏ ਆ, ਪੰਜਾਬ ਪੰਜਾਬੀ ਅਤੇ ਪੰਜਾਬੀ ਨੂੰ ਬਚਾਉਣ ਲਈ ਹੋ ਰਹੇ ਆ, ਚਾਹੇ ਉਸ ਪਾਸਿਓਂ ਹੋ ਰਹੇ ਆ ਚਾਹੇ ਇਸ ਪਾਸਿਓਂ ਹੋ ਰਹੇ ਆ, ਅਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਚੰਗਾ ਕਾਫੀ ਤੁਹਾਨੂੰ ਦੱਸਣ ਨੂੰ। ਪੰਜਾਬ ਪੰਜਾਬੀ ਅਤੇ ਪੰਜਾਬੀਅਤ ਕੀ ਬਚਾ ਰਹੇ ਹੋ ਤੁਸੀਂ? ਤਾਂ ਆਮ ਆਦਮੀ ਪਾਰਟੀ ਨਹੀਂ ਬਚ ਪਾ ਰਹੀ ਖੁਦ? ਨਹੀਂ ਨਹੀਂ, ਉਹ ਐਫਰਟਸ ਉਹਦੇ ਲਈ ਹੋ ਰਹੇ ਆ, ਅਸੀਂ ਪੰਜਾਬ ਲਈ ਅਲੱਗ ਅਲੱਗ ਤੁਰ ਕੇ ਐਫਰਟਸ ਕਰੋਗੇ? ਬਿਲਕੁਲ,
एक दिन होया कोर कमेटी बनिया नूं पहला फैसला किया कि 7 तरीक नूं इत्थे घिराओ किया जाएगा कैप्टन की रिहायश का। फैसले की पलटी मारी गई जां सुलझाया गया जां मसले दे विच कोई गलबात बन रही है इसलिए हुण तुसीं वी बरगाड़ी चलिओ। देखो जिहड़ी बरगाड़ी जाण वाली गल है ना जी ਉਹ ਰਾਜਨੀਤੀ ਦੇ ਵਿੱਚ ਲਿਆਉਣ ਵਾਲਾ ਸਬਜੈਕਟ ਨਹੀਂ ਹੈ ਉਹ ਬਰਗਾੜੀ ਵਾਲਾ। ਬਰਗਾੜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਉੱਥੇ ਬੇਅਦਬੀ ਹੋਈ ਸੀ ਜਿਹੜੇ ਕਤਲ ਕੀਤੇ ਗਏ ਸੀ ਉਦੋਂ ਅੱਜ ਤੋਂ 3 ਸਾਲ ਮਾਫ਼ ਕਰਨਾ ਤੁਸੀਂ ਉਸੇ ਇਲਾਕੇ ਦੇ ਰਹਿਣ ਵਾਲੇ ਹੋ ਤੁਹਾਡੀ ਹੀ ਪਾਰਟੀ ਜਦੋਂ ਕੋਰ ਕਮੇਟੀ ਦਾ ਗਠਨ ਕਰਦੀ ਹੈ ਇਹ ਗੱਲ ਕਹਿੰਦੀ ਹੈ 7 ਨੂੰ ਅਸੀਂ ਇੱਥੇ ਕਰਾਂਗੇ ਉਦੋਂ ਨਹੀਂ ਪਤਾ ਸੀਗਾ ਵੀ ਧੰਨ ਧੰਨ ਮਹਾਰਾਜ ਜੀ ਦਾ ਮਸਲਾ ਹੈਗਾ ਇਹ ਉੱਥੇ ਹੀ ਜਾਣਾ ਉਦੋਂ ਕਿਉਂ ਨਹੀਂ ਯਾਦ ਰਿਹਾ ਕੁਦਰ ਸੰਧਵਾ ਹੁਣ ਕਿਉਂ ਯਾਦ ਆਇਆ ਮੈਂ ਸਾਨੂੰ ਪਹਿਲਾਂ ਵੀ ਯਾਦ ਸੀ ਉਸ ਤੋਂ 4 ਦਿਨ ਪਹਿਲਾਂ ਮੈਂ ਅਪੀਲ ਵੀ ਪਾਈ ਸੀ ਆਪਦੇ ਵੱਲੋਂ ਉੱਥੇ ਬੈਠਿਆਂ ਡਿਸਕਸ਼ਨ ਵੀ ਹੋਈ ਸੀ ਪਰ ਜਦੋਂ ਉਹਨਾਂ ਨੇ 7 ਤਰੀਕ ਦਾ ਕੀਤਾ ਤਾਂ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਜਿਹੜੇ MLA ਸਾਹਿਬਾਨ ਉੱਥੇ ਜਾਣਾ ਚਾਹੁੰਦੇ ਨੇ ਉੱਥੇ ਚਲੀ ਜਾਣ ਲੇਕਿਨ ਵਲੰਟੀਅਰ ਮੈਂ ਕੁਲਤਾਰ ਸੰਧ ਮੈਂ ਉੱਥੇ ਅੜੇ ਰਹੇ ਮੈਂ ਉੱਥੇ ਰਹੂੰਗਾ ਮੈਂ ਨਹੀਂ ਆਉਣਾ ਇੱਕ ਮਿੰਟ ਜੀ ਉੱਥੇ ਕਿਸੇ ਨੇ ਕੋਈ ਇਸ ਤਰ੍ਹਾਂ ਅੜਨ ਵਾਲੀ ਕੋਈ ਗੱਲ ਨਹੀਂ ਕੀਤੀ ਤੁਸੀਂ ਮੇਰੀ ਗੱਲ ਪੂਰੀ ਹੋ ਜਾਣ ਹਾਂ ਬੋਲੋ ਕਿਉਂਕਿ ਬੜਾ ਸੈਂਸਿਟਿਵ ਇਸ਼ੂ ਹੈ ਇਹ ਗੱਲ ਸਹੀ ਜਾਣੀ ਚਾਹੀਦੀ ਹੈ ਉੱਥੇ ਇਹ ਐਲਾਨ ਹੋਇਆ ਕਿ ਸਾਡੀ ਜਿਹੜੇ ਪਾਰਟੀ ਦੇ ਵਰਕਰ ਸਾਡੇ ਕਾਰਕੁਨ ਸਾਡੇ ਲੋਕ ਸਾਡੇ ਵਲੰਟੀਅਰ ਉਹ ਸਾਰੇ ਬਰਗਾੜੀ ਜਾਣਗੇ 7 ਤਰੀਕ ਨੂੰ ਵੀ ਜਾਣਗੇ 14 ਤਰੀਕ ਨੂੰ ਵੀ ਜਾਣਗੇ ਜਿਸ ਦਿਨ ਬਰਸੀ ਆ ਉਹਨਾਂ ਸਿੰਘ ਬੈਨਰ ਕਹਿੰਦਾ ਹੋਊਗਾ ਬੈਨਰ ਕਹਿੰਦਾ ਆਮ ਆਦਮੀ ਪਾਰਟੀ ਦਾ ਕੋਈ ਬੈਨਰ ਨਹੀਂ ਹੋਏਗਾ ਉੱਥੇ ਕਿਉਂਕਿ ਉੱਥੇ ਅਸੀਂ ਰਾਜਨੀਤੀ ਨਹੀਂ ਕਰਨੀ ਸਰਪਾਲ ਸਿੰਘ ਖਹਿਰਾ ਸਾਰੇ ਜਥੇਬੰਦੀਆਂ ਨਾਲ ਜਾ ਰਿਹਾ ਹੈ ਇਹਦਾ ਮਤਲਬ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਕੋਰ ਕਮੇਟੀ ਦਾ ਫੈਸਲਾ ਆਮ ਆਦਮੀ ਪਾਰਟੀ ਇੱਥੋਂ ਵਾਲੀ ਵੱਖਰੀ ਜਾਊਗੀ ਉਹ ਵੱਖਰੇ ਜਾਣਗੇ ਦੇਖੋ ਇਕੱਠੇ ਹੋ ਰਹੇ ਹੋ ਤੁਸੀਂ ਹੈ ਹੀ ਵੱਖਰੇ ਅੱਛਾ ਵੱਖਰੇ ਵੱਖਰੇ ਰਹੋਗੇ ਉੱਥੇ ਉੱਥੇ ਵੀ ਨਹੀਂ ਇਕੱਠੇ ਹੋ ਰਹੇ ਗੁਰੂ ਘਰ ਲਈ ਵੀ ਇਕੱਠੇ ਨਹੀਂ ਹੋਣਗੇ ਤੁਸੀਂ ਨਾ ਮੇਰੀ ਸੁਣੋ ਗੱਲ ਅਸੀਂ ਗੁਰੂ ਘਰ ਜਾਵਾਂਗੇ ਅਸੀਂ ਕਿਉਂ ਰਾਜਨੀਤੀ ਕਰੀਏ ਉੱਥੇ ਹਰੇਕ ਥਾਂ ਤੇ ਜਾ ਕੇ ਇਹ ਰਾਜਨੀਤੀ ਨੇ ਤਾਂ ਬੇੜਾ ਗਰਕ ਕੀਤਾ ਰਾਜਨੀਤੀ ਦਾ ਬਾਦਲ ਭ੍ਰਸ਼ਟ ਕੀਤਾ ਰਾਜਨੀਤੀ ਕੈਪਟਨ ਨੂੰ ਅਪੰਗ ਕੀਤਾ ਹੁਣ ਤੁਸੀਂ ਹਰ ਥਾਂ ਰਾਜਨੀਤੀ ਐਕਸਪੈਕਟ ਨਾ ਕਰੋ ਔਰ ਕਾਈਂਡਲੀ ਅਸੀਂ ਨਹੀਂ ਕਰਨੀ ਅਸੀਂ ਰਾਜਨੀਤੀ ਨਹੀਂ ਕਰਨੀ ਅਸੀਂ ਪਤਾ ਨਹੀਂ ਕਰ ਰਹੇ ਕਿ ਜਿਹੜਾ ਵੀ ਬੰਦਾ ਭਾਵੇਂ ਕੋਈ ਵੀ ਹੋਵੇ ਜਿਹੜਾ ਗੁਰੂ ਸਾਹਿਬ ਦੇ ਲਈ ਇਨਸਾਫ਼ ਗੁਰੂ ਸਾਹਿਬ ਦੇ ਇਨਸਾਫ਼ ਦੀ ਗੱਲ ਨਹੀਂ ਕਹਿੰਦਾ ਗੁਰੂ ਸਾਹਿਬ ਦੇ ਜਿਹੜੇ ਉਹ ਜਿਹੜੇ ਕਾਤਲ ਆ ਉਹਨਾਂ ਨੂੰ ਨੰਗੇ ਕਰਨ ਦੀ ਗੱਲ ਕਰੂਗਾ ਔਰ ਬਰਗਾੜੀ ਜਾਣ ਦੀ ਗੱਲ ਕਰੂਗਾ ਅਸੀਂ ਬਿਲਕੁਲ ਉੱਥੇ ਅਸੀਂ ਜਾਵਾਂਗੇ ਤਰੁਣ ਸਿੰਘ ਰਾਲੀ ਸਿਆਸਤ ਕੌਣ ਕਰਦਾ ਪਿਆ ਇਹ ਸਾਰੇ ਸਿਆਸਤ ਕਰਦੇ ਨੇ ਜੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤੁਸੀਂ ਵੇਖੋ ਇਸੇ ਬਰਗਾੜੀ ਦੇ ਵਿੱਚ ਜਿਹੜਾ ਭਗਵੰਤ ਮਾਨ ਵਾਲਾ ਇੰਸੀਡੈਂਟ ਵਾਪਰਿਆ ਸੀ ਜਦੋਂ ਭੋਗ ਸੀ ਯਾਰ ਤੁਸੀਂ ਨਾ ਕੋਈ ਗਾਲ ਕੱਢ ਲਓ ਨਹੀਂ ਨਹੀਂ ਮੈਂ ਗਾਲ ਨਹੀਂ ਕਰਦਾ ਮੈਂ ਉੱਥੇ ਸੀਗਾ ਤੁਸੀਂ ਗਾਲ ਕੱਢ ਲਓ ਉਹ ਚੰਗੀ ਹੋਊਗੀ ਮੈਂ ਇੱਕ ਸਿੱਖ ਬਤੌਰ ਸਿੱਖ ਮੈਂ ਕਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਨਾ ਤਾਂ ਸਿਆਸਤ ਕਰਾਂਗਾ ਨਾ ਹੀ ਕਰ ਸਕਦਾ ਨਾ ਹੀ ਛੁੱਟ ਸਕਦਾ ਦੇਖੋ ਉੱਚੀ ਬੋਲਣ ਨਾਲ ਗੱਲਾਂ ਛਿੱਟਦੀਆਂ ਨਹੀਂ ਇੱਕ ਸਿੱਖ ਸਿੱਖ ਨੂੰ ਆਏ ਗਏ ਬਹੁਤ ਮਾੜੀ ਗੱਲ ਕਿਹੜੇ ਪਾਸੇ ਬਹੁਤ ਮਾੜੀ ਗੱਲ ਕਿਹੜਾ ਯਾਰ ਮੈਂ ਆਪਦੀ ਗੱਲ ਕਰਦਾ ਥੋੜੀ ਨਹੀਂ ਮੈਂ ਗੱਲ ਕਰਦਾ ਸਾਰੇ ਭਗਵੰਤ ਮਾਨ ਜੀ ਸਾਰੇ ਕੀ ਮਤਲਬ ਸਾਰੇ ਕੀ ਮਤਲਬ ਮੈਂ ਭਗਵੰਤ ਮਾਨ ਜੀ ਉੱਚੀ ਬੋਲਣ ਨਾਲ ਸੰਭਾ ਸਾਹਿਬ ਕੋਈ ਬੰਨੇ ਪੈਣਾ ਦਾ ਕੋਈ ਫਾਇਦਾ ਨਹੀਂ ਲੋਕਾਂ ਨੇ ਸਾਰੇ ਮੁੱਦੇ ਦੇ ਸਕਦੇ ਨੇ ਸਾਰੇ ਦੀ ਆਵਾਜ਼ ਉੱਚੀ ਹੋ ਸਕਦੀ ਹੈ ਮੁੱਦੇ ਦਿਓ ਮੁੱਦੇ ਦਿਓ ਇੱਕ ਮਿੰਟ ਤੁਰੰਤ ਸਰ ਅਲੀ ਹਾਂ ਗੱਲ ਕਰੋ ਮੈਂ ਇਹ ਗੱਲ ਕਹਿ ਰਿਹਾ ਸੀ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਅਸੀਂ ਸਾਰੇ ਸਤਿਕਾਰ ਕਰਦੇ ਹਾਂ ਬਹੁਤ ਮੰਦਭਾਗੀ ਘਟਨਾ ਨਹੀਂ ਹੈਗੀ ਹਿਰਦੇ ਬਲੂੰਧਣੇ ਵਾਲੀ ਘਟਨਾ ਸੀ ਸਾਰੇ ਪੰਜਾਬ ਨੂੰ ਪਤਾ ਜਿਹੜਾ ਅਕਾਲੀ ਦਲ ਦਾ ਹਾਲ ਹੋਇਆ ਉਸ ਘਟਨਾ ਦੇ ਪਿੱਛੋਂ ਉਹਨਾਂ ਦੇ ਪੈਰ ਨਹੀਂ ਲੱਗੇ ਲੋਕਾਂ ਨੂੰ ਜਿਹੜੀ ਮੈਨੂੰ ਲੱਗਦਾ ਕਾਫੀ ਜਿਹੜੇ ਪਰਦੇ ਜਿਹੜੇ ਚੱਕੇ ਗਏ ਨੇ ਸੋਸ਼ਲ ਮੀਡੀਆ ਦਾ ਬਹੁਤ ਰੋਲ ਰਿਹਾ ਪਰ ਮੈਨੂੰ ਇਹ ਲੱਗਦਾ ਸਾਨੂੰ ਵੀ ਸਿਧਾਂਤਕ ਤੌਰ ਤੇ ਕਿਤੇ ਨਾ ਕਿਤੇ ਆਪਣਾ ਚਿਹਰਾ ਮੋਹਰਾ ਸੁਧਾਰਨਾ ਪਏਗਾ ਜਿਹੜੇ ਬੰਦੇ ਲੀਡ ਕਰਦੇ ਨੇ ਉਹਨਾਂ ਨੂੰ ਜ਼ਿੰਮੇਵਾਰ ਬਣ ਕੇ ਵਿਚਰਨਾ ਪਵੇਗਾ ਜੇ ਸਿੱਖ ਮਸਲਿਆਂ ਦਾ ਛੂਣਾ ਨਹੀਂ ਇਹ ਕਈ ਵਾਰ ਬਹੁਤ ਖਤਰਨਾਕ ਖੇਡ ਬਣ ਸਕਦੀ ਆ ਇਹ ਮੇਰੀ ਅਪੀਲ ਮੈਂ ਸਵਾਗਤ ਕਰਦਾ ਤਲੋ ਸਿੰਘ ਲਾਲੀ ਸਿਧਾਂਤਕ ਤੌਰ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਸਿਧਾਂਤਕ ਤੌਰ ਤੇ ਤੁਹਾਡਾ ਤੜਾ ਕਿੱਥੇ ਖੜਾ ਤੁਸੀਂ ਵੀ ਜਾ ਰਹੇ ਹੋ ਸੱਤ ਨੂੰ ਉੱਥੇ ਅਸੀਂ ਜਦੋਂ ਚੱਲ ਰਿਹਾ ਸੀ ਮੋਰਚਾ ਉਹਦੇ ਵਿੱਚ ਸ਼ਮੂਲੀਅਤ ਕਰਕੇ ਆਏ ਹਾਂ ਉਹਨਾਂ ਨੂੰ ਸਪੋਰਟ ਕਰਕੇ ਆਏ ਹਾਂ ਪਰ ਮੈਂ ਫਿਰ ਇਹਨੂੰ ਸਾਰੇ ਬੈਠੇ ਨੇ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਕਿਤੇ ਨਾ ਕਿਤੇ ਰਾਜਨੀਤੀ ਨੇ ਉੱਥੇ ਹਾਵੀ ਰਹਿਣਾ ਅਸੀਂ ਇਸ ਕਰਕੇ ਉਸ ਦਿਨ ਉੱਥੇ ਨਹੀਂ ਜਾਵਾਂਗੇ ਅਜੇ ਤੱਕ ਸਾਡਾ ਇਹ ਫੈਸਲਾ ਉਹ ਤੋਂ ਬਾਅਦ ਅਸੀਂ ਜਦੋਂ ਉਹਨੇ ਕੰਟੀਨਿਊ ਰਹਿਣਾ ਮੋਰਚੇ ਨੇ ਤੁਸੀਂ ਜਦ ਮਰਜ਼ੀ ਧਾਰਮਿਕ ਤੌਰ ਤੇ ਸ਼ਮੂਲੀਅਤ ਕਰ ਸਕਦੇ ਹੋ ਪਰ ਉਹ ਬੰਦੇ ਲੀਡ ਕਰਨ ਜਿਹੜੇ ਸਿੱਖੀ ਦੇ ਸਿਧਾਂਤਾਂ ਨਾਲ ਨੇੜੇ ਤੇੜੇ ਦਾ ਵੀ ਸਰੋਕਾਰ ਨਾ ਰੱਖਣ ਤੇ ਉਹ ਕਿਵੇਂ ਮੈਨੂੰ ਸਮਝਦਾ ਵੀ ਧਰਮ ਤੇ ਰਾਜਨੀਤੀ ਦਾ ਵਖੇੜਾ ਕਰਨਗੇ ਜਾਂ ਉਹਨੂੰ ਅੱਡੋ ਅੱਡ ਵੇਖਣਗੇ ਤੇ ਮੈਂ ਤਾਂ ਖਹਿਰਾ ਸਾਹਿਬ ਨੂੰ ਵੀ ਬੇਨਤੀ ਕਰਦਾ ਮਾੜਾ ਮੋਟਾ ਆਪਣਾ ਚਿਹਰਾ ਮੋਹਰਾ ਜਿਹੜਾ ਹੈਗਾ ਉਹ ਸਿੱਖੀ ਵਾਲਾ ਬਣਾ ਲੈਣ ਤੁਸੀਂ ਲੀਡ ਕਰ ਰਹੇ ਹੋ ਬੋਟਾ ਸਿੰਘ ਬਰਾਕੀ ਬਰਗਾੜੀ ਇਨਸਾਫ਼ ਮੋਰਚੇ ਨੂੰ ਹਮਾਇਤ ਕਰਨੀ ਲਾਜ਼ਮੀ ਹੈ ਉਸ ਤੋਂ ਬਿਨਾਂ ਕੰਮ ਚੱਲਦਾ ਨਹੀਂ ਮੈਨੂੰ ਲੱਗਦਾ ਲਾਲੀ ਜੀ ਜਿਹੜੇ ਹਿਸਾਬ ਨਾਲ ਬੋਲਿਆ ਮੈਨੂੰ ਤਾਂ ਕੋਈ ਬੋਲਣ ਦਾ ਅਖਤਿਆਰ ਹੀ ਹੈ ਨਹੀਂਗਾ ਕਿਉਂਕਿ ਚਿਹਰਾ ਮੋਹਰਾ ਤਾਂ ਜਿਵੇਂ ਇਹਨਾਂ ਨੇ ਬਿਆਨਤ ਕੀਤਾ ਵੀ ਗੱਲ ਹੀ ਉਹ ਕਰ ਸਕਦਾ ਜਿਹੜਾ ਪਰ ਪਰਮਾਤਮਾ ਦੀ ਬੇਅਦਬੀ ਇਹਨਾਂ ਨੇ ਪਹਿਲਾਂ ਨਾ ਕੋਈ ਹੋਰ ਲਿਆ ਸੀ ਜਿਹਦੀ ਗੱਲ ਕੀਤੀ ਮੈਂ ਨਾ ਲਿਆ ਜੀ ਤੁਹਾਡਾ ਨਹੀਂ ਨਾ ਮੈਂ ਤਾਂ ਉਦੋਂ ਵੀ ਜਿਵੇਂ ਕਹਿੰਦੇ ਹੁੰਦੇ ਕਲੀਰ ਸ਼ਰਮਾ ਮੈਂ ਤਾਂ ਕੱਲ ਨੂੰ ਆਪਾਂ ਹੋਈ ਸੀ ਜੂਸ ਨੂੰ ਵੀ ਕਹਿਦਾਂਗੇ ਲਾਲੀ ਲਾਲੀ ਜੀ ਦੇਖੋ ਆਪਾਂ ਮੁੱਦੇ ਤੇ ਰਹੀਏ ਐਵੇਂ ਨਾ ਕਰੀਏ ਉਹਦਾ ਵੀ ਨਾ ਲਿਆ ਜੀ ਉਹਨਾਂ ਦਾ ਐਵੇਂ
ਮੈਨੂੰ ਲੱਗਦਾ ਇੱਥੇ ਸਾਰੇ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਗੱਲ ਆ, ਉਸ ਦੇ ਲਈ ਜੇ ਚੰਗੀ ਰਾਜਨੀਤੀ ਹੋ ਵੀ ਰਹੀ ਆ, ਕਿਉਂਕਿ ਰਾਜਨੀਤੀ ਕੋਈ ਸ਼ਬਦ ਮਾੜਾ ਨਹੀਂ ਗਾ, ਜੇ ਅਸੀਂ ਹਾਂ ਸਿਆਸਤ ਕਹਿ ਸਕਦੇ ਹਾਂ ਮਾੜਾ ਹੋਵੇ ਜਦੋਂ ਅਸੀਂ ਇੱਕ ਦੂਜੇ ਦੇ ਭਰ ਕੁਤਰਦੇ ਹਾਂ, ਲੱਤਾਂ ਚੰਗੀ ਰਾਜਨੀਤੀ ਕਰ ਰਹੇ ਹੋ, ਜੇ ਰਾਜ ਤੇ ਰਾਜਨੀਤੀ ਕਰ ਰਹੇ ਹੋ, ਜਿਹੜਾ ਮਾਰਚ ਤੁਸੀਂ ਕੱਢ ਰਹੇ ਹੋ ਰਾਜਨੀਤੀ ਕੋਲ ਸਰ ਕੇਪੀ ਜੀ, ਵਿਧਾਨ ਸਭਾ 'ਚ ਡਿਸਕਸ਼ਨ ਹੋਣ ਤੋਂ ਬਾਅਦ ਕੁਛ ਨਹੀਂ ਨਿਕਲਦਾ, 3 ਸਾਲ ਬੀਤ ਜਾਣ ਤੋਂ ਬਾਅਦ ਕੁਛ ਨਹੀਂ ਨਿਕਲਦਾ, ਤੇ ਜੇ ਅਸੀਂ ਅੱਜ ਉੱਥੇ ਪ੍ਰੋਟੈਸਟ ਹੋ ਰਿਹਾ, ਕੋਈ ਮਾਰਚ ਹੋ ਰਿਹਾ, ਗਵਰਨਮੈਂਟ ਤੇ ਪ੍ਰੈਸ਼ਰ ਪੈ ਰਿਹਾ, ਹੋ ਤਾਂ ਉਸ ਪਰਮਾਤਮਾ ਦੇ ਲਈ ਰਿਹਾ ਵਾ। ਮੈਨੂੰ ਲੱਗਦਾ ਵਾ ਸਾਨੂੰ ਸਾਰਿਆਂ ਨੂੰ ਵੱਧ ਚੜ ਕੇ ਉਹਦੇ 'ਚ ਸ਼ਮੂਲੀਅਤ ਕਰਨੀ ਚਾਹੀਦੀ ਆ, ਭਾਗ ਲੈਣਾ ਚਾਹੀਦਾ, ਤਾਂ ਜੋ ਜਿਹੜੇ ਦੋਸ਼ੀ ਆ, ਹਾਲਾਂਕਿ ਉਹ 3 ਕਮਿਸ਼ਨਾਂ ਨੇ ਨੰਗੇ ਵੀ ਕਰਤੇ ਆ, ਪਰ ਸਮੇਂ ਦੀ ਸਿਆਸਤ ਇੰਨੀ ਤਕੜੀ ਤੇ ਹੈਵੀ ਹੋ ਚੁੱਕੀ ਆ ਵੀ ਉਹਨਾਂ ਦੇ ਗਰੇਬਾਨ ਤੱਕ ਹੱਥ ਨਹੀਂ ਪਹੁੰਚਦੇ। ਉਹਨਾਂ ਨੂੰ ਸਲਾਖਾਂ ਪਿੱਛੇ ਜਾਣ ਲਈ ਮੈਨੂੰ ਲੱਗਦਾ ਸਾਨੂੰ ਚਿਹਰੇ ਮੂਹਰੇ ਨਹੀਂ ਪਰਖਣੇ ਚਾਹੀਦੇ, ਸਾਨੂੰ ਸਿੱਖੀ ਸਿਧਾਂਤ ਉਸ ਲੈਵਲ ਤੇ ਨਹੀਂ ਗੱਲ ਕਰਨੀ ਚਾਹੀਦੀ। ਪਰਮਾਤਮਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ, ਸਾਨੂੰ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਮੈਨੂੰ ਲੱਗਦਾ ਹਰੇਕ ਕਦਰ ਤੱਕ ਤੁਸੀਂ ਸੱਦਿਆ ਸੀ ਇਹਨਾਂ ਨੂੰ ਵੀ ਆਜੋ ਸਾਡੇ ਨਾਲ। ਬਿਲਕੁਲ ਜੀ, ਤੁਸੀਂ ਮੈਂ ਸਰਬ ਪਾਰਟੀ ਮੀਟਿੰਗ ਹੋਈ ਆ ਸਰ, ਉਹਦੇ ਵਿੱਚ ਸਾਡੇ ਵੱਡੇ ਭਾਈ MLA ਸਾਹਿਬ ਬੈਠੇ ਨੇ, ਉਹਦੇ ਵਿੱਚ ਓਪਨ ਸੀਗਾ, ਕੋਈ ਸਰਬ ਪਾਰਟੀ ਮੀਟਿੰਗ ਸੀ। ਹਾਂਜੀ ਸਰ, ਸੁਖਪਾਲ ਸਿੰਘ ਖਹਿਰਾ, ਸਰਬ ਪਾਰਟੀ ਮੀਟਿੰਗ ਸੀ, ਉਹ 'ਚ ਗਾਂਧੀ ਸਾਹਿਬ ਆਏ ਆ, ਬਾਕੀ ਮੈਨੂੰ ਡਿਟੇਲ ਦਾ ਨੀ ਇੰਨਾ ਪਤਾ, ਪਰ ਐਜ਼ ਪਰ ਮਾਈ ਨੋਲੇਜ ਗਾਂਧੀ ਸਾਹਿਬ ਨਾਲ, ਗਾਂਧੀ ਸਾਹਿਬ ਦੇ ਆਉਣ ਨਾਲ ਸਰਬ ਪਾਰਟੀ ਕਿਵੇਂ ਹੋ ਜਾਂਦੀ? ਨਹੀਂ ਉਹਦੇ ਨਾਲ ਜੀ, ਹੋਰ ਵੀ ਆਪਦੇ ਨੇ, ਤੁਸੀਂ ਵੀ ਆਪਦੇ ਹੋ। ਇੱਕ ਹੋਰ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਹੜੀ ਆਜ਼ਾਦੀ ਲਈ ਲੜਦੀ ਪਈ ਹੈ ਆਪ? ਸਵਾਲ ਇੱਕੋ ਹੀ ਅਸੀਂ ਪੁੱਛ ਰਹੇ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਇਹ ਜਿਹੜੇ ਭਾਂਬੜ ਮੱਚੇ ਹੋਏ ਆ, ਕਿਉਂ ਮੱਚੇ ਹੋਏ ਆ? ਇਹ 22 ਮੈਂਬਰ ਜਿਹੜੇ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਇਹ ਬੇੜਾ ਪਾਰ ਕਰਾਉਣਗੇ, ਕਿੱਥੋਂ ਤੱਕ ਲੈ ਕੇ ਜਾਣਗੇ ਪਾਰਟੀ ਨੂੰ? ਅਸੀਂ ਇਸੇ 'ਤੇ ਗੱਲ ਕਰ ਰਹੇ, ਬ੍ਰੇਕ ਤੋਂ ਵਾਪਸ ਆ ਰਹੇ। ਪੰਜਾਬ ਆਪਦੀ 22 ਮੈਂਬਰੀ ਕੋਰ ਕਮੇਟੀ ਪਾਰਟੀ ਨੂੰ ਕਿੱਥੇ ਲੈ ਕੇ ਜਾਵੇਗੀ? ਬ੍ਰੇਕ ਵਿੱਚ ਵੀ ਚਰਚਾ ਹੁੰਦੀ ਰਹਿੰਦੀ ਆ ਅਤੇ ਉਹ ਚਰਚਾ ਦਾ ਕੁਝ ਹਿੱਸਾ ਤੁਹਾਡੇ ਤੱਕ ਪਹੁੰਚ ਵੀ ਜਾਂਦਾ ਹੈਗਾ। ਸਵਾਲ ਅਸੀਂ ਜਿਹੜਾ ਪੁੱਛ ਰਹੇ ਹਾਂ, ਤਰੁਣ ਸਿੰਘ ਲਾਲੀ ਤੁਹਾਡੇ ਕੋਲ ਫਿਰ ਵਾਪਸ ਆ ਰਹੇ ਹਾਂ। ਤਰੁਣ ਸਿੰਘ ਲਾਲੀ, ਤੁਸੀਂ ਸਾਰੇ ਇਕੱਠੇ ਹੋ ਸਕਦੇ ਹੋ? ਦੇਖੋ, ਮੈਂ ਕੁਛ ਨਹੀਂ ਲੈਣਾ ਤੁਹਾਡੇ ਤੋਂ, ਤੁਸੀਂ ਇਕੱਠੇ ਹੋ ਜਾਓ। ਦੇਖੋ KP ਜੀ, ਕਿਉਂਕਿ ਮੈਂ ਤਾਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਤੁਹਾਨੂੰ ਸਾਰਿਆਂ ਨੂੰ ਜਿਤਾਇਆ, 20 ਮੈਂਬਰ 20 ਵਿਧਾਇਕ ਦਿੱਤੇ ਆ, ਮੈਂ ਤਾਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ। ਉਹ ਲੋਕ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, 20 MLA ਦਿੱਤੇ ਆ, ਮਤਲਬ ਤਕਰੀਬਨ 40-50 ਲੱਖ ਲੋਕ ਤੁਹਾਡੇ ਨਾਲ ਜੁੜੇ ਆ ਨਾ, ਵੋਟਾਂ ਪਾਈਆਂ। ਦੇਖੋ, ਮੈਨੂੰ ਲੱਗਦਾ ਵੀ ਜਿਹੜੇ ਮੂਲ ਸਿਧਾਂਤ ਨੇ ਪਾਰਟੀ ਦੇ, ਉਹ ਨਵੇਂ ਸਿਰੇ ਤੋਂ ਡਿਫਾਈਨ ਕਰਨੇ ਪੈਣਗੇ ਜੇ ਇਕੱਠੇ ਕਰਨਾ। ਅਤੇ ਲੋਕਾਂ ਦੇ ਘਰੇ ਚੱਲ ਕੇ ਮੈਂ ਵਾਰ ਵਾਰ ਕਹਿੰਦਾ, ਕੇਜਰੀਵਾਲ ਸਾਹਿਬ ਨੂੰ ਵੱਡੇ ਦਿਲ ਨਾਲ ਜਾਣਾ ਪੈ ਗਈ, ਮੈਂ ਗਲਤੀਆਂ ਕੀਤੀਆਂ ਨੇ, ਉਹ ਗਲਤੀਆਂ ਨੂੰ ਮਾਫ਼ ਕਰੋ, ਆਪਾਂ ਇਕੱਠੇ ਹੋ ਕੇ ਚੱਲੀਏ ਤਾਂ ਹੋ ਸਕਦੀ ਆ ਗੱਲ। ਜੇ ਆਪਾਂ ਕਹੀਏ ਵੀ ਆ ਕੋਰ ਕਮੇਟੀ ਬਣਾ ਦਈਏ ਉਸ ਗੱਲ ਨੂੰ ਕਵਰ ਕਰਨ ਲਈ, ਕਦੇ ਕਿਸੇ ਨੂੰ ਪ੍ਰਧਾਨ ਉਹਦੇ ਪਰ ਪਰਚਾ ਦਰਜ ਹੋ ਗਿਆ, ਫਿਰ ਦੂਏ ਪ੍ਰਧਾਨ ਕੋਲ ਚਲੇ ਜਾਂਦੇ ਆ ਪੰਜਾਬ 'ਚ, ਤੈਨੂੰ ਕਿਉਂ ਹੁਣ ਭਗਵੰਤ ਮਾਨ ਨੂੰ ਲੱਗਿਆ ਵੀ ਮੇਰੀ ਕੁਰਸੀ ਨੂੰ ਨਾ ਖਤਰਾ ਪੈ ਜਾਵੇ, ਮੇਰੀ ਜਿਹੜੀ ਮੋਨੋਪੋਲੀ ਆ ਉਹਨੂੰ ਨਾ ਚੈਲੇਂਜ ਹੋ ਜਾਵੇ। ਉਹਨੇ ਦਿੱਲੀ ਦੇ ਥੱਲੇ ਵਾਲੇ ਲੀਡਰ ਨਾਲ ਐਗਰੀਮੈਂਟ ਕੀਤੀ, ਉਹਨੇ ਕਿਹਾ ਵੀ ਕੋਰ ਕਮੇਟੀ ਬਣਾ ਲਓ ਆਉਣ ਤੋਂ ਪਹਿਲਾਂ ਜੇ ਕੋਈ ਨਵਾਂ ਆਉਂਦਾ ਵਿੱਚ, ਤਾਂ ਕਿ ਤੁਹਾਡੀ ਪਾਵਰ ਨੂੰ ਚੈਲੇਂਜ ਨਾ ਹੋਵੇ। ਪਰ ਇਸ ਕੋਰ ਕਮੇਟੀ ਦੇ ਵਿੱਚੋਂ ਨਿਕਲਣਾ ਕੁਛ ਨਹੀਂ, ਕਿਉਂਕਿ ਇਹੋ ਜਿਹੀਆਂ ਕਮੇਟੀਆਂ ਅਸੀਂ ਬਹੁਤ ਵੇਖੀਆਂ ਜਦੋਂ ਤੋਂ ਪਾਰਟੀ ਬਣੀ ਆ, ਕਿੰਨੀਆਂ ਆਪਣੀਆਂ ਕਿੰਨੀਆਂ ਗਈਆਂ। ਇਹ ਹਰ ਗੱਲ 'ਤੇ ਇੱਕ ਗੱਲ ਕਹਿ ਰਹੇ ਆ ਕਿ ਅਰਵਿੰਦ ਕੇਜਰੀਵਾਲ ਆਪ ਆਉਣ, ਮਾਫ਼ੀ ਮੰਗਣ, ਸਾਰਿਆਂ ਨੂੰ ਨਾਲ ਤੋਣ। ਅਰਵਿੰਦ ਕੇਜਰੀਵਾਲ ਹੁਣ ਮੁੱਖ ਮੰਤਰੀ ਆ ਦਿੱਲੀ ਦੇ, ਉਹ ਸਾਰੇ ਕੰਮ ਛੱਡ ਕੇ ਮਨਾ ਰੁੱਸਿਆਂ ਨੂੰ ਮਨਾਉਣ ਲੱਗ ਜਦੋਂ ਮਜੀਠੀਆ ਸਾਹਿਬ ਤੋਂ ਮੰਗ ਸਕਦੇ ਨੇ ਮਾਫ਼ੀ, ਉਦੋਂ ਟਾਈਮ ਨਹੀਂ ਸੀ। ਨਹੀਂ, ਜੇ ਲਿਖਤੀ ਮੰਗ ਲੈਣ ਮਾਫ਼ੀ ਮੰਨੋਗੇ? ਬਿਲਕੁਲ ਲਿਖਤੀ ਮੀਡੀਆ 'ਚ ਦੇ ਦੇਣ। ਹਾਂ ਵੀ ਮੈਂ ਸਵਾਲ ਹੈ, ਦੇਖੋ ਜਗਿੰਦਰ ਯਾਦਵ ਨੂੰ ਕੱਢਿਆ, ਮੈਂ ਤੁਹਾਨੂੰ ਡਿਸਕਸ, ਹੁਣ ਆਪਾਂ ਜਦੋਂ ਨੈਸ਼ਨਲ ਪੋਲਿਟਿਕਸ ਦੀ ਗੱਲ ਕਰਾਂਗੇ, ਉਹਨੂੰ ਤੱਕੇ ਮਾਰ ਮਾਰ ਕੱਢਿਆ, ਇਹ ਤੋਂ ਵੱਧ ਜਲਾਲਤ ਕੀ ਹੋ ਸਕਦੀ ਹੈ? ਉਹਨੇ ਕੀ ਨੁਕਸਾਨ ਕਰਤਾ ਸੀ ਪਾਰਟੀ ਦਾ? ਫਿਰ ਤਾਂ ਤੁਸੀਂ ਮੰਗ ਕਰੋਗੇ ਮਾਫ਼ੀ? ਮੰਗੋ ਨਹੀਂ ਸਰ, ਮੈਂ ਮਾਫ਼ੀ ਦੀ ਮੰਗ ਨਹੀਂ ਕਰ ਰਿਹਾ, ਮੈਂ ਇਸ ਕਰਕੇ ਨਹੀਂ ਕਰ ਰਿਹਾ ਕਿ ਅਸੀਂ ਜੋ ਪਾਰਟੀ ਬਣੀ ਸੀ ਉਦੋਂ ਇਹਦੇ 'ਚ ਆਏ ਸੀ, ਇੱਕ ਸੁਪਨਾ ਲੈ ਕੇ ਆਏ ਸੀ, ਨਵੀਂ ਤਰ੍ਹਾਂ ਦੀ ਰਾਜਨੀਤੀ ਬਣਾਵਾਂਗੇ, ਨਵੇਂ ਤਰ੍ਹਾਂ ਦਾ ਸੰਸਕਾਰ ਬਣਾਵਾਂਗੇ, ਨਵੇਂ ਤਰ੍ਹਾਂ ਦਾ ਲੋਕਤੰਤਰ ਬਣਾਵਾਂਗੇ, ਪਾਰਟੀ ਦੀ ਵਿਧਿਨ ਵੀ ਲੋਕਤੰਤਰ ਹੋਏਗਾ, ਜਨਤਾ ਦੀ ਆਵਾਜ਼ ਹੋਏਗੀ। ਅਸੀਂ ਸੁਪਨਾ ਲੈ ਕੇ ਆਏ ਸੀ, ਸਵਰਾਜ ਦੀ ਗੱਲ ਕਰਕੇ ਆਏ ਸੀ। ਹੁਣ ਅਰਵਿੰਦ ਕੇਜਰੀਵਾਲ ਸਵਰਾਜ ਭੁੱਲ ਗਿਆ, ਚੰਗੀ ਤਰ੍ਹਾਂ ਭੁੱਲ ਗਿਆ। ਅਰਵਿੰਦ ਕੇਜਰੀਵਾਲ ਮਜੀਠੀਆ ਤੋਂ ਮਾਫ਼ੀ ਮੰਗ ਲਵੇ, ਛੋਟੇਪੁਰ ਜੀ ਤੋਂ ਮਾਫ਼ੀ ਮੰਗ ਲਵੇ, ਯੋਗਿੰਦਰ ਯਾਦਵ ਤੋਂ ਮਾਫ਼ੀ ਮੰਗ ਲਵੇ, ਪ੍ਰਸ਼ਾਂਤ ਭੂਸ਼ਣ ਤੋਂ ਮਾਫ਼ੀ ਮੰਗ ਲਵੇ, ਇਹਦਾ ਮਤਲਬ ਇਹ ਨਹੀਂ ਕਿ ਅਰਵਿੰਦ ਕੇਜਰੀਵਾਲ ਵਾਪਸ ਉਸ ਸਿਧਾਂਤ 'ਤੇ ਆ ਗਿਆ। ਮਾਫ਼ੀ ਮੈਟਰ ਨਹੀਂ ਕਰਦੀ, ਮੈਟਰ ਕਰਦਾ ਕਿ ਤੁਸੀਂ ਜਿਹੜੀ ਰਾਜਨੀਤੀ ਕਰਨ ਆਏ ਸੀ, ਉਹ ਸੁਪਨਿਆਂ ਤੋਂ ਜਿੱਥੇ ਤੁਸੀਂ ਚਲੇ ਗਏ ਹੋ, ਜਾਣ ਬੁੱਝ ਕੇ ਚਲੇ ਗਏ ਹੋ, ਉੱਥੇ ਵਾਪਸ ਆਓਗੇ ਕਿ ਨਹੀਂ ਆਓਗੇ? ਅਰਵਿੰਦ ਕੇਜਰੀਵਾਲ, ਕੋਈ ਇਹੋ ਜਿਹੀ ਗੱਲ ਨਹੀਂ ਕਿ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਦੁਨੀਆ ਨਹੀਂ ਚੱਲ ਸਕਦੀ, ਦੁਨੀਆ ਬਣ ਨਹੀਂ ਸਕਦੀ, ਦੁਨੀਆ ਵਾਰ ਵਾਰ ਬਣਦੀ ਹੈ, ਕੋਈ ਇਹੋ ਜਿਹਾ ਨਹੀਂ ਹੁੰਦਾ ਜਿਹਦੇ ਬਿਨਾਂ ਅੱਗੇ ਗੱਲ ਤੁਰਦੀ ਨਹੀਂ। ਗੱਲ ਤੁਰਨੀ ਹੈ ਉਹ ਸਿਧਾਂਤਾਂ ਨਾਲ, ਜਿਹਦੇ ਸਿਧਾਂਤਾਂ 'ਤੇ ਆਮ ਆਦਮੀ ਪਾਰਟੀ ਬਣੀ ਸੀ, ਜਿਹੜਾ ਵਿਚਾਰ ਲੈ ਕੇ ਆਏ
ਉਹ ਵੀ ਦਾਣਗੇ ਨਾ ਉਹਦੇ ਵਿੱਚ ਤੁਹਾਨੂੰ ਇਹ ਕਿਉਂ ਯਕੀਨ ਹੈ ਵੀ ਕੇਜਰੀਵਾਲ ਦੇ ਹੁੰਦਿਆਂ ਤੁਸੀਂ ਪਾਰਟੀ ਜਿਹੜੀ ਸਿਧਾਂਤਕ ਤੌਰ ਤੇ ਫਿਰ ਮਜ਼ਬੂਤ ਹੋ ਸਕਦੀ ਹੈ ਇੱਕ ਵਾਰ ਨਹੀਂ ਮੈਨੂੰ ਨਹੀਂ ਹਾਂ ਇੱਕ ਵਾਰ ਤੁਸੀਂ ਡਿਫੈਕਟ ਕਰ ਰਹੇ ਹਾਂ ਮੈਂ ਤੁਹਾਨੂੰ ਇਸੇ ਕਰਕੇ ਕਿਹਾ ਤੁਸੀਂ ਜਿਹੜਾ ਪਿੱਛੇ ਕੁਐਸਚਨ ਮਾਰਕ ਅਰਵਿੰਦ ਕੇਜਰੀਵਾਲ ਦੀ ਫੋਟੋ ਥੱਲੇ ਲਾਇਆ ਇਟ ਸਿੰਬਲਾਈਜ਼ਸ ਇਹ ਪ੍ਰਤੀਕ ਹੈ ਇਸ ਗੱਲ ਦਾ ਕਿ ਅਰਵਿੰਦ ਕੇਜਰੀਵਾਲ ਨੇ ਬਹੁਤ ਪਲੈਨਿੰਗ ਦੇ ਨਾਲ ਬਹੁਤ ਸੋਚ ਸਮਝ ਕੇ ਇਸ ਪੂਰੇ ਸਵਰਾਜ ਦੇ ਆਈਡੀਆ ਨੂੰ ਡਿਮੋਲਿਸ਼ ਕੀਤਾ ਇਸ ਕਰਕੇ ਡਿਮੋਲਿਸ਼ ਕੀਤਾ ਕਿ ਸੱਤਾ ਸਿਰਫ ਇਕੱਲੇ ਆਪਦੇ ਹੱਥ ਚ ਰਵੇ ਬੁੱਢਾ ਸਿੰਘ ਨਹੀਂ ਮੈਂ ਗੁਦਾਰਾ ਸਾਹਿਬ ਸਵਰਾਜ ਦਾ ਆਈਡੀਆ ਖਤਮ ਹੋ ਗਿਆ ਬਿਲਕੁਲ ਨਹੀਂ ਮੈਂ ਗੁਦਾਰਾ ਸਾਹਿਬ ਦੀਆਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂਗਾ ਦੇਖੋ ਅਰਵਿੰਦ ਕੇਜਰੀਵਾਲ ਜੇ ਮੈਂ ਗਲਤ ਨਹੀਂ ਤਾਂ ਅੱਜ ਇੰਸਟੀਟਿਊਸ਼ਨ ਦਾ ਰੂਪ ਲੈ ਚੁੱਕੇ ਆ ਉਹਨੂੰ ਚਲਾਉਣ ਵਾਲੇ ਜਿਹੜੇ ਕੁਛ ਬੰਦੇ ਹੈਗੇ ਆ ਮੈਨੂੰ ਲੱਗਦਾ ਉਹਨਾਂ ਨੇ ਕਿਤੇ ਨਾ ਕਿਤੇ ਜਿਹੜੀ ਆਈਡੀਓਲੋਜੀ ਸੀਗੀ ਉਹਨੂੰ ਡਿਲੀਊਟ ਕਰਤਾ ਵਾ ਤੇ ਉਹ ਜੀ ਕੋਈ ਗੱਲ ਨਹੀਂ ਗੀ ਅਸੀਂ ਚੱਲੇ ਖੈਰਾ ਸਾਹਿਬ ਇਹੀ ਗੱਲ ਕਹਿੰਦੇ ਆ ਵੀ ਇਸ ਸੀਜ਼ਨ ਅਰਵਿੰਦ ਕੇਜਰੀਵਾਲ ਖੈਰਾ ਸਾਹਿਬ ਨੇ ਤਾਂ ਦੱਸਿਆ ਸੀ ਅਰਵਿੰਦ ਕੇਜਰੀਵਾਲ ਨੂੰ ਬਿਲਕੁਲ ਖੈਰਾ ਸਾਹਿਬ ਨੂੰ ਪਤਾ ਨਹੀਂ ਕਿ ਅਰਵਿੰਦ ਕੇਜਰੀਵਾਲ ਨੂੰ ਪਤਾ ਹੋ ਕਰ ਰਿਹਾ ਇਹੀ ਗੱਲ ਕਹਿੰਦੇ ਅਰਵਿੰਦ ਕੇਜਰੀਵਾਲ ਇੰਸਟੀਟਿਊਸ਼ਨ ਨਹੀਂ ਹੁਣ ਕੀ ਕਹਿੰਦੇ ਕੀ ਨਹੀਂ ਕਹਿੰਦੇ ਮੈਂ ਤੁਹਾਨੂੰ ਦੱਸ ਰਿਹਾ ਜੀ ਤੁਸੀਂ ਤੁਹਾਨੂੰ ਉਹਨਾਂ ਨੇ ਸਪੋਕਸਪਰਸਨ ਲਾਇਆ ਨਾ ਮੈਂ ਤਾਂ ਸਵਾਲ ਨਹੀਂ ਉਹ ਉਹਨਾਂ ਤੋਂ ਪੁੱਛ ਲਿਓ ਮੈਂ ਉਸ ਚੀਜ਼ 'ਚ ਨਾ ਆਪਾਂ ਜਾਈਏ ਸਵਰਾਜ ਦੇ ਵਿਚਾਰ ਦੇ ਤਾਂ ਕੇਪੀ ਇਹ ਵੀ ਖਿਲਾਫ ਹੈ ਕਿ ਇੰਡੀਵਿਜੂਅਲ ਬੰਦੇ ਨੂੰ ਤੁਸੀਂ ਇੰਸਟੀਟਿਊਸ਼ਨ ਮੰਨਣਾ ਸ਼ੁਰੂ ਕਰਦੇ ਹੋ ਤੇ ਕਹੋ ਜੀ ਉਹ ਉੱਤੇ ਹੋ ਗਿਆ ਹੁਣ ਬਾਕੀ ਲੋਕ ਉਹਨੂੰ ਗਲਤ ਰਾਹ ਪਟਕਾ ਰਹੇ ਨੇ ਜਿਹੜਾ ਗਲਤ ਰਾਹ ਪਟਕ ਰਿਹਾ ਉਹ ਲੀਡਰ ਹੋਣ ਦੇ ਤਾਂ ਕਾਬਿਲ ਹੀ ਹੈ ਨਹੀਂ ਕਿਸੇ ਵਿਚਾਰ ਦਾ ਬੁੱਢਾ ਸਿੰਘ ਬਰਾਗੀ ਇਸ ਸਵਾਲ ਦਾ ਜਵਾਬ ਦੇ ਦਿਓ ਸਵਰਾਜ ਦਾ ਗੁਦਾਰਾ ਸਾਹਿਬ ਦੇ ਸਵਾਲ ਦਾ ਜਵਾਬ ਦਵਾਂ ਜਾਂ ਤੁਹਾਡੇ ਸਵਾਲ ਦਾ ਦੋਨੋਂ ਸਵਾਲਾਂ ਜਵਾਬ ਦੇ ਦਿਓ ਵਾਰੀ ਵਾਰੀ ਪੁੱਛੋ ਜਿਹੜਾ ਸੌਖਾ ਲੱਗਦਾ ਦੇ ਦਿਓ ਪਹਿਲਾਂ ਪੁੱਛੋ ਸਵਾਲ ਹਾਂ ਮੈਂ ਤਾਂ ਸਵਾਲ ਇਹੀ ਕੀਤਾ ਸੁਖਪਾਲ ਸਿੰਘ ਖਹਿਰਾ ਵੀ ਇਹੀ ਗੱਲ ਕਹਿੰਦੇ ਇੰਸਟੀਟਿਊਸ਼ਨ ਨਹੀਂ ਜੀ ਉਹਨਾਂ ਬਾਰੇ ਤਾਂ ਤੁਸੀਂ ਉਹਨਾਂ ਤੋਂ ਪੁੱਛ ਲਿਓ ਮੈਨੂੰ ਨਹੀਂ ਉਹਦੇ ਬਾਰੇ ਪਤਾ ਪਰ ਜਿੱਥੋਂ ਤੱਕ ਅਰਵਿੰਦ ਕੇਜਰੀਵਾਲ ਦੇ ਸਵਰਾਜ ਦੀ ਗੱਲ ਆ ਜਾਂ ਆਈਡੀਓਲੋਜੀ ਦੀ ਗੱਲ ਆ ਉਹ ਦਿੱਲੀ ਦੇ ਵਿੱਚ ਵਿਕਾਸ ਵੀ ਹੋ ਰਿਹਾ ਵਾ ਪ੍ਰੋਪਰ ਸਾਰਾ ਕੁਝ ਠੀਕ ਚੱਲ ਰਿਹਾ ਵਾ ਨੋ ਡਾਊਟ ਜਦੋਂ ਆਪਾਂ ਪਾਰਟੀਆਂ ਬਣਾਉਂਦੇ ਹਾਂ ਫਾਰਮੇਸ਼ਨ ਹੁੰਦੀ ਹੈ ਕਿਤੇ ਨਾ ਕਿਤੇ ਕੋਈ ਗਲਤ ਬੰਦੇ ਆ ਜਾਂਦੇ ਆ ਜਿਹੜੇ ਮਿਸਗਾਈਡ ਕਰਦੇ ਹੁਣ ਅਰਵਿੰਦ ਕੇਜਰੀਵਾਲ ਤਾਂ ਕਾਪੀ ਪੈਨ ਚੱਕ ਕੇ ਨਹੀਂ ਬੈਠਾ ਇਕੱਲੇ ਇਕੱਲੇ ਦੀ ਉਹ ਅਕਾਊਂਟਿੰਗ ਕਰੇ ਠੀਕ ਹੈ ਨਾ ਜੀ ਉਹਦੇ ਲਈ ਪੜਾਅ ਬਰ ਪੜਾਅ ਐਜ਼ ਇੱਕ ਕਮੇਟੀਜ਼ ਹੁੰਦੀਆਂ ਸਾਰਾ ਕੁਛ ਹੁੰਦਾ ਵਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੈਂ ਇਹ ਮਹਿਸੂਸ ਕਰਦਾ ਮੇਰਾ ਸ਼ਾਇਦ ਇਹ ਨਿੱਜੀ ਮੰਨਣਾ ਵਾ ਬਈ ਉਹਨਾਂ ਤੱਕ ਸਹੀ ਇਨਫੋਰਮੇਸ਼ਨ ਜਾਂ ਗਰਾਊਂਡ ਰਿਐਲਿਟੀ ਤੱਕ ਹੀ ਨਹੀਂ ਪਹੁੰਚਦੀ ਜੇ ਉਹ ਪਹੁੰਚਣ ਤਾਂ ਉਹ ਬੜਾ ਵਧੀਆ ਕਿਉਂਕਿ ਉਹ ਤਾਂ ਡਿਲੀਵਰ ਕਰ ਰਹੇ ਆ ਜਿੱਥੇ ਉਹ ਧਿਆਨ ਦੇ ਰਹੇ ਉਹ ਤੇ ਡਿਲੀਵਰ ਕਰ ਰਹੇ ਕੇਪੀ ਸੰਧੂ ਸਾਹਿਬ ਇੱਕ ਸਵਾਲ ਪੁੱਛ ਲਓ ਕਿ ਜਿਹੜੀ ਇਹਨਾਂ ਨੇ ਕਿਹਾ ਅਪਰੂਵਲ ਮਿਲੀ ਇਸ ਕਮੇਟੀ ਨੂੰ ਕੀ ਉਹ ਅਰਵਿੰਦ ਕੇਜਰੀਵਾਲ ਨੇ ਦਿੱਤੀ ਜਿਹੜਾ ਪਾਰਟੀ ਦੇ ਅਧਿਕਸ਼ ਹੈ ਉਸ ਤੋਂ ਇਲਾਵਾ ਕਿਸੇ ਨੇ ਦਿੱਤੀ ਤੇ ਜੇ ਉਹਨੇ ਦਿੱਤੀ ਤਾਂ ਕੀ ਉਹਨੇ ਪੁੱਛਿਆ ਖੈਰਾ ਸਾਹਿਬ ਤੇ ਉਹਨਾਂ ਦੇ ਪੰਜ ਬੰਦੇ ਜਿਹੜੇ ਵੈਰਾਗੀ ਸਾਹਿਬ ਕਹਿ ਰਹੇ ਮੈਨੂੰ ਲੱਗਦਾ ਵੀ ਉਹਨਾਂ ਨੇ ਨਹੀਂ ਦਿੱਤੀ ਅਪਰੂਵਲ ਕੋਈ ਤੇ ਉਹ ਜਿਹੜੇ ਪੰਜ ਬੰਦੇ ਉਹਨਾਂ ਬਾਰੇ ਵਿਚਾਰ ਕੀਤਾ ਕਿ ਉਸ ਗਰੁੱਪ ਬਾਰੇ ਵਿਚਾਰ ਕੀਤਾ ਕਿ ਇਸ ਸਵਾਲ ਦਾ ਜਵਾਬ ਦੇਣਾ ਚਾਹੋਗੇ ਇਹ ਆਪ ਹੀ ਗੁਰਦਾਰਾ ਸਾਹਿਬ ਕਹਿ ਚੁੱਕੇ ਵੀ ਜਿਹੜੀ ਨੈਸ਼ਨਲ ਪਾਰਟੀਆਂ ਹੁੰਦੀਆਂ ਉਹਨਾਂ ਦੀ ਇੱਕ ਕਵਾਇਦ ਹੁੰਦੀ ਆ ਇੱਕ ਪੋਲੀਟੀਕਲ ਅਫੇਅਰਸ ਕਮੇਟੀ ਨੈਸ਼ਨਲ ਵੀ ਹੈਗੀ ਆ ਇਹ ਜਿਹੜੇ ਸਾਰੇ ਰਿਕਮੈਂਡੇਸ਼ਨ ਜਾਂਦੀਆਂ ਪੀਐਸਸੀ ਦੀ ਮੀਟਿੰਗ ਹੋਈ ਉਹਦੇ ਚ ਅਪਰੂਵ ਕੇਜਰੀਵਾਲ ਉਹਦੇ ਸੀਗੇ ਬਿਲਕੁਲ ਹੁਣ ਮੈਂ ਤਾਂ ਪੁੱਛਿਆ ਖਹਿਰਾ ਸਾਹਿਬ ਤੇ ਖਹਿਰਾ ਗਰੁੱਪ ਜਿਹੜਾ ਹੈ ਅਰਵਿੰਦ ਕੇਜਰੀਵਾਲ ਬਾਰੇ ਇੱਕ ਗੱਲ ਦਾ ਜ਼ਰੂਰੀ ਕਹਿਣਾ ਚਾਹੁੰਦਾ ਉਹਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਬਿਨਾਂ ਕਰਪਸ਼ਨ ਦੇ ਸਰਕਾਰ ਚਲਾਊਂਗਾ ਅੱਜ ਤਾਈਂ ਸੀਬੀਆਈ ਈਡੀ ਤੱਕ ਉਹਦੇ ਤੇ ਪ੍ਰੋਬ ਲੱਗ ਚੁੱਕੇ ਆ ਅੱਜ ਤਾਈਂ ਬਿਲਕੁਲ ਸਾਫ ਹੈ ਮੈਂ ਉਹਦੇ ਨਾਲ ਇੱਕ ਮਿੰਟ ਹੁਣ ਗੱਲ ਪੂਰੀ ਕਰ ਉਹਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਮੈਂ ਬਿਜਲੀ ਦੇ ਰੇਟ ਅੱਧੇ ਕਰੂੰਗਾ ਪੰਜਾਬ ਦੇ ਵਿੱਚ ਝੂਮਰ ਕੱਢਤਾ ਇੱਕ ਇੱਕ ਲੈਟ ਵਾਲਿਆਂ ਦਾ 90-90 ਹਜ਼ਾਰ ਰੁਪਏ ਬਿੱਲ ਆ ਰਿਹਾ ਲੇਕਿਨ ਦਿੱਲੀ ਦੇ ਵਿੱਚ ਉਹਨੇ ਅੱਧਾ ਰੇਟ ਕਰਕੇ ਦੱਸਤਾ ਹੁਣ ਉਸ ਤੋਂ ਵੀ ਘਟਾ ਰਿਹਾ ਠੀਕ ਹੈ ਜੀ ਉਹਨੇ ਵਾਅਦਾ ਕੀਤਾ ਸੀ ਮੈਂ  20,000 ਲੀਟਰ ਪਾਣੀ ਮੁਫ਼ਤ ਦੇਊਂਗਾ ਉਹਨੇ ਦੇਤਾ ਉਹਨੇ ਕਿਹਾ ਸੀ ਉਹ ਇੱਕ ਮਿੰਟ ਸੀਨੀਅਰ ਜਰਨਲਿਸਟ ਰਾਜਦੀਪ ਸਰਦੇਸਾਈ ਦਾ ਅੱਜ ਦਾ ਟਵੀਟ ਪੜ੍ਹ ਲਓ ਸਾਰੇ ਇੱਕ ਮਿੰਟ ਕਿ ਜੇ ਤੁਸੀਂ ਵਿੱਚੋਂ ਹੁਣ ਪੜ੍ਹ ਸਕੋ ਮੈਨੂੰ ਗੱਲ ਪੂਰੀ ਕਰ ਸਾਰਾ ਕੁਝ ਉਹਨਾਂ ਨੇ ਕੀ ਕੰਮ ਕੀਤੇ ਕੀ ਨਹੀਂ ਕੀਤੇ ਅਸੀਂ ਸਵਾਲ ਇੱਕੋ ਕਰ ਰਹੇ ਕੁਲਤਾਰ ਸੰਧਵਾ ਕੁਲਤਾਰ ਸਿੰਘ ਸੰਧਵਾ ਕੁਲਤਾਰ ਸੰਧਵਾ ਵਾਅਦਾ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਕੀਤਾ ਸੀ ਕੁਲਤਾਰ ਸੰਧਵਾ ਕੁਲਤਾਰ ਸੰਧਵਾ ਮੇਰਾ ਸਵਾਲ ਇੱਕੋ ਹੀ ਹੈ ਭਗਵੰਤ ਮਾਨ ਪ੍ਰਧਾਨ ਹੈਗੇ ਆ ਕਿ ਨਹੀਂ ਹੈਗੇ ਪਹਿਲਾਂ ਸਵਾਲ ਹੋਇਆ ਪ੍ਰਧਾਨ ਮੰਨਦੇ ਆ ਪਰ ਕੋਣ ਨਹੀਂ ਮੰਨਦਾ ਕੋਣ ਨਹੀਂ ਮੰਨਦਾ ਉਹਨਾਂ ਦਾ ਹਲੇ ਤੱਕ ਜਿਹੜਾ ਅਸਤੀਫਾ ਉਹ ਨਾ ਤਾਂ ਮਨਜ਼ੂਰ ਕੀਤਾ ਨਾ ਹੀ ਨਾ ਮਨਜ਼ੂਰ ਕੀਤਾ ਔਰ ਉਸੇ ਤਰ੍ਹਾਂ ਰੱਖਿਆ ਹੋਇਆ ਉਹਨਾਂ ਨੇ ਲੇਕਿਨ ਭਗਵੰਤ ਮਾਨ ਇਹ ਕਹਿ ਰਹੇ ਆ ਮੈਂ ਪ੍ਰਧਾਨਗੀ ਮੈਂ ਕੰਮ ਪ੍ਰਧਾਨਗੀ ਵਾਲਾ ਕੰਮ ਨਹੀਂ ਕਰ ਰਿਹਾ ਤੇ ਫਿਰ ਭਗਵੰਤ ਮਾਨ ਕਿਸ ਹੈਸੀਅਤ 'ਚ ਕੰਮ ਕਰ ਰਹੇ ਆ ਅਸੀਂ ਉਹਨਾਂ ਨੂੰ ਮਾਨ ਦੇ ਰਹੇ ਆ ਜੀ ਅੱਛਾ ਤੁਸੀਂ ਮਾਨ ਦੇ ਰਹੇ ਤੁਸੀਂ ਮਾਨ ਦੇ ਰਹੇ ਸਾਡੇ ਲੀਡਰ ਚਲੋ ਬਹੁਤ ਧੰਨਵਾਦ ਮਾਨ ਸਨਮਾਨ ਕਿੰਨਾ ਦੇ ਰਹੇ ਆ ਤੁਸੀਂ ਸਾਰਾ ਇੱਕ ਦੂਜੇ ਨੂੰ ਦੇਖ ਲਿਆ ਹੈ ਕੁਲਤਾਰ ਸੰਧਵਾ ਤੁਹਾਡਾ ਬਹੁਤ ਧੰਨਵਾਦ ਬੁੱਢਾ ਸਿੰਘ ਬਰਾਗੀ ਤੁਹਾਡਾ ਬਹੁਤ ਧੰਨਵਾਦ ਰਜੀਵ ਦਾਰਾ ਤੁਹਾਡਾ ਬਹੁਤ ਧੰਨਵਾਦ ਤ੍ਰਿਲੋਚਨ ਲਾਲੀ ਤੁਹਾਡਾ ਬਹੁਤ ਧੰਨਵਾਦ ਇਹਨਾਂ ਦੀ ਹਿੰਮਤ ਨੂੰ ਦਾਤ ਦੇਣੀ ਪਵੇਗੀ ਕਿਉਂਕਿ ਸਾਰਾ
ਜਾ ਕੇ ਜਦੋਂ ਉੱਥੇ ਕੋਰ ਕਮੇਟੀ ਦੀਆਂ ਬੈਠਕਾਂ ਹੁੰਦੀਆਂ, ਮੈਨੂੰ ਨਹੀਂ ਪਤਾ ਉੱਥੇ ਕੀ ਹੁੰਦਾ, ਪਰ ਇੱਥੇ ਅੱਜ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਜਿਹਾ ਬਚ ਬਚਾ ਕੇ ਗੱਲਾਂ ਕੀਤੀਆਂ ਜਾਣ ਕਿ ਲੋਕਾਂ ਸਾਹਮਣੇ ਸਹੀ ਪਰਸੈਪਸ਼ਨ ਜਾਵੇ ਕਿ ਪਾਰਟੀ ਹੈ ਜਿਹੜੀ ਉਹ ਸਿਧਾਂਤਕ ਤੌਰ 'ਤੇ ਮਜ਼ਬੂਤ ਹੈ ਕੀ ਹੈ, ਪਰ ਕੁਝ ਚੀਜ਼ਾਂ ਪਾਰਟੀ ਦੇ ਵਿੱਚ ਫੁੱਟ ਪਾ ਰਹੀਆਂ ਹੈਗੀਆਂ। ਪਰ ਸਵਾਲ ਇਹ ਹੈਗਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਇਹੋ ਜਿਹੀ ਡਿਬੇਟ ਨਹੀਂ ਮੰਗਦੇ ਸੀ, ਉਹ ਮੰਗਦੇ ਸੀਗੇ ਸੱਚ ਦੱਸਿਆ ਜਾਵੇ, ਹਾਲਾਂਕਿ ਇਹਨਾਂ ਨੇ ਸੱਚ ਨਹੀਂ ਦੱਸਿਆ। ਇਹ ਮੈਨੂੰ ਵੀ ਪਤਾ ਹੈਗਾ ਇਹ ਸੱਚ ਇਹਨਾਂ ਨੇ ਛੁਪਾਇਆ ਹੈਗਾ, ਅਤੇ ਉਸ ਸੱਚ ਦੇ ਉੱਤੇ ਪਰਦਾ ਜੇ ਪਾਇਆ ਹੈਗਾ, ਉਸ ਪਰਦੇ ਦਾ ਤੁਸੀਂ ਚੱਕ ਦੇਣਾ ਪਰਦਾ, ਕਿਉਂਕਿ ਤੁਹਾਡੇ ਹੱਥ ਵੋਟ ਦੀ ਤਾਕਤ ਹੈ। ਬਹੁਤ ਧੰਨਵਾਦ।